एआरपी 1550 एएम ते तुहाडा स्वागत है। मैं तुहाडा मेजबान हरजीत सिंह गिल। बारह बज के 34 मिनट होए ने ते 5 अगस्त दिन है, बड़ा 2021 का वीरवार है। 21 साल नानकशे समत 553 निघा हार्दिक स्वागत है। अज की लोग सभा दे विच अहम कथावां गल्लां बातां जी संगीत सोग दे मसलां ते गलबात होएगी। कुछ रोचक खबरां जानवरां दीआं भी एक दो तुहानूं सुणाउणियां, मैमल्स दीआं भी, साडे जिहड़े किलर वेल्स ते पेंगुइन्स दी होंद नूं किवें खतरा अंटार्कटिका जिहड़ा है उह पिघल रिहा, ते फिर जिहड़ा नस्ली वितकरे है इहदा जिहड़ा घटनावां हुंदियां रहिंदियां ने, कदे कलोने च हो गया, कदे जिहड़ा उठदा सरहद मारदा मूंह कहण लग जांदा भी चलो जाओ अपने देश नूं वापस, ये देश का ठेका किहदे कोल है प्रमोट, इस ते पहरा जिहड़ा क्यों नहीं दिता जा रहा, गल्लां सिंबोलिक ते चेहरे दिखा के ते खड़े हां खड़ांगे, खड़दे रहो मुश्क मारदा खड़ा पानी, एक्शन क्यों नहीं हुंदा, हर एक चीज दे विच राजनीति क्यों बढ़ती है, कि राजनीति का फायदा ते नुकसान होना जी, कित्थे फायदा कित्थे नुकसान, इस ते गलबात अज करांगे। कारण की ने, क्यों इंसान नूं लगदा कि मैं ठीक हां दूसरा ठीक नहीं, की कारण है। 1847-247-1550 नंबर सीधा प्रसारण प्रोग्राम रह जाए, तो सारा ही प्रोग्राम दोने ही वह लोग सत्ते पाए होंगे, आप सुन लिया करो ते उस तो बाद गां भी भेजो पंजाब दे विच जिन्हें मित्र प्यारे ने प्रोग्राम सुन लगन, गल्लां बातां उत्थे दीआं भी करिए, अपना घेरा थोड़ा जिहा वधे। 604-729-1224 व्हाट्सएप ते टैक्सट लई, 1844-247-1550 ऑन एयर लई। जीना मरना तेरे नाल, फिर की डरना तेरे नाल, जीना जीना मरना तेरे नाल, फिर की डरना तेरे नाल, मन्या भरिया पीता है तरजा भरना तेरे नाल, मेरा हार ते मगर तू सड़ना ठरना तेरे नाल, तैनू जान प्यारी है मैं नहीं तरना तेरे नाल, ताहरा दुनिया वेखेगी मैं जो करना तेरे नाल, तरना ताहरा दुनिया वेखेगी मैं जो करना तेरे नाल, ताहर सरा ताहरा सरा सरा नहीं सरा है लेंदे पंजाब तो। अच्छा पहली गल तोरिए साडे ना जिहड़ियां साडे पाणियां दे विच वैनकूवर आईलैंड ते जिहड़ियां किलर वेल्स ने जिन्हां नूं ऑर्का कहिंदे, जिन्हां नूं वेखण दा बहुत वड्डा एक बिजनेस है, ते इह साउदर्न पार्ट वैनकूवर आईलैंड दा ते तो लै के ते अमरीका तक वाशिंगटन दे पाणियां तक अप्रैल तो सितंबर तक इन्हां नूं ज्यादा वेख्या जांदा। कुदरत दा करिश्मा है, 108 दिन हो गए सी जे पॉड है, ये तीन अलग अलग पॉड ने, परिवार ने अलग अलग नाम रखे हुए ने, जे पॉड दिया जिन्निया भी यह किलर वेल सी वेल मच्छियां सी लभिया ही नहीं, 108 दिन, मतलब साइंटिस्ट जेड़े ने उन्होंने सह चढ़े हुए सी, सारा पानी उन्होंने गाता है भी किधर गई मच्छी, औरका साड़ी किधर गई, जेड़ा भी देखियो जे पौड़ नहीं देखता जे, और किसे नूं नहीं पता वो कित्थे चले गई। 27 जुलाई नूं फिर मोनिका वाइलैंड शील्ड्स ने जिहड़ी फाउंडर ओरका बिहेवियर इंस्टीट्यूट दी वाशिंगटन स्टेट च, उन्होंने जुलाई 27 नूं हैरो स्ट्रेट दे विच देखिया, उन्होंने जद हैरो स्ट्रेट वेखिया तां उसने रौला जद ही पाया भी मैं वेख लिया लभ लिया लभ लिया लभ लिया, मैं पता लग गया कितने ने, पहला लभ नहीं सी रही जद यह क्योंकि उन्हों का शौक है, ये आले दुआले फिरते ने रिसर्च करते ने लभदे ने, जद खो गई तो फिर उन्होंने बड़ी तंगी हुई, जिहड़ी
ਹੁਣ ਇਸ ਗੱਲ ਤੇ ਲੱਗੇ ਨੇ ਫਿਰ ਵੀ ਕੁਦਰਤ ਹੈ ਕੁਦਰਤ ਨੂੰ ਤੁਸੀਂ ਇਹਨਾਂ ਨੂੰ ਜਿਹੜੀ ਇਹ ਜੂਨ ਹੈ ਇਹ ਆਏ ਹੋਏ ਨੇ ਜਿਸ ਤਰ੍ਹਾਂ ਆਪਾਂ ਆਏ ਹਾਂ ਇਸ ਤਰ੍ਹਾਂ ਇਹ ਆਏ ਹੋਏ ਨੇ ਤੇ ਹੁਣ ਉਹਨਾਂ ਨੂੰ ਇਹ ਕਿੱਥੇ ਗਈਆਂ ਇਹ ਪੂਰੀ ਮਿਸਟਰੀ ਹੋਈ ਹੋਈ ਹੈ ਵੀ ਗਈਆਂ ਕਿੱਥੇ ਸੀ ਇਹ ਲੱਭੀਆਂ ਨੀ ਸਾਨੂੰ ਵੀ ਇੰਨਾ ਚਿਰ ਚੌਹੱਤਰ ਟੋਟਲ ਕਿਲੋ ਵੇਲਸ ਨੇ ਤਿੰਨ ਪੌਡਸ ਦੇ ਵਿੱਚ ਤਿੰਨ ਪਰਿਵਾਰਾਂ ਚ 1975 ਦੀ ਇਹਨਾਂ ਦੀ ਇਹਨਾਂ ਨੂੰ ਸਾਊਦਰਨ ਰੈਜੀਡੈਂਟ ਕਿਲੋ ਵੇਲਸ ਕਹਿੰਦੇ ਨੇ ਇਹ ਜਾਂਦੀਆਂ ਨੀ ਇੱਥੋਂ ਨਹੀਂ ਇਹ ਬਰੀਡਿੰਗ ਗਰਾਊਂਡ ਦੇ ਵਿੱਚ ਠੰਡ ਦੇ ਵਿੱਚ ਇੱਥੋਂ ਚਲੇ ਜਾਂਦੀਆਂ ਬਾਕੀ ਜਿਹੜੇ ਵੱਡੀਆਂ ਜਿਹੜੀਆਂ ਵਾਈਟ ਨੇ ਹੰਪ ਬੈਕ ਵੇਲਸ ਨੇ ਉਹ ਚਲੇ ਜਾਂਦੀਆਂ ਇੱਥੋਂ ਠੰਡ ਦੇ ਵਿੱਚ ਜ਼ਿਆਦਾਤਰ ਐਮਾਜ਼ੋਨ ਦਾ ਜਿਹੜਾ ਏਰੀਆ ਜਿਹੜਾ ਆਪਾਂ ਕਹਿ ਦਈਏ ਜਿਹੜਾ ਸਾਊਥ ਅਮੈਰੀਕਾ ਦੇ ਪਾਣੀਆਂ ਚਲੇ ਜਾਂਦੀਆਂ ਸੋਰੀ ਐਮਾਜ਼ੋਨ ਨਾ ਕਹਾਂ ਤੇ ਇਹ ਸੈਮਨ ਮੱਛੀ ਨੂੰ ਜ਼ਿਆਦਾ ਖਾਂਦੇ ਨੇ ਪਰ ਜਿਹੜੀ ਸੈਮਨ ਮੱਛੀ ਜਦ ਘੱਟ ਰਹੀ ਹੈ ਤਾਂ ਇਹਨਾਂ ਦੀ ਜਿਹੜੀ ਆਪਣੇ ਹੋਂਦ ਨੂੰ ਖਤਰਾ ਹੋ ਅੱਛਾ 12 ਘੰਟੇ ਤੋਂ ਬਾਅਦ ਫਿਰ ਹੁਣ ਬੈਨਿਸ਼ ਹੋ ਗਈ ਕਿੱਥੇ ਚਲੇ ਗਈਆਂ ਹਾਲੇ ਤੱਕ ਉਹਨਾਂ ਨੂੰ ਨੀ ਪਤਾ ਲੱਗ ਰਿਹਾ ਯੂਨੀਵਰਸਿਟੀ ਆਫ ਬੀਸੀ ਦੇ ਮਰੀਨ ਮੈਮਲ ਰਿਸਰਚ ਯੂਨਿਟ ਦੇ ਐਂਡਰਿਊ ਟਾਈਟਸ ਨੇ ਕਿਹਾ ਕਹਿੰਦੇ ਉਹ ਕਹਿੰਦਾ ਦੇ ਹੈਵ ਗੋਨ ਬੈਕ ਟੂ ਹੀ ਡੋਂਟ ਨੋ ਵੇਅਰ ਕਿੱਥੇ ਨੂੰ ਚਲੇ ਗਈਆਂ ਤੇ ਹੋਰ ਸਭ ਦੂਜੀਆਂ ਵੇਲਸ ਨੇ ਉਹ ਸਭ ਠੀਕ ਨੇ ਪਰ ਇਹ ਜੇ ਪੌਡ ਦੀ ਕਹਿੰਦੇ ਜਿਹੜੀ ਲੀਡਰਸ਼ਿਪ ਹੈ 2016 ਚ ਬਦਲੀ ਤੇ ਜਿਹੜਾ ਇਹਨਾਂ ਦਾ ਮੇਨ ਗ੍ਰੈਨੀ ਜਿਹਨੂੰ ਕਹਿੰਦੇ ਸੀ ਜਿਹੜਾ ਮੇਨ ਲੀਡਰ ਸੀ ਜਿਹੜੀ ਤੇ ਅੱਛਾ ਇਹਦੇ ਵਿੱਚ ਪਰਿਵਾਰ ਦੇ ਵਿੱਚ ਦਾਦੀਆਂ ਪੜਦਾਦੀਆਂ ਇਸ ਤਰ੍ਹਾਂ ਚੱਲਦੀਆਂ ਨੇ ਉਹ ਆਪ ਨੇੜੇ ਮੇਲ ਫੀਮੇਲ ਨੇੜੇ ਰਹਿੰਦੀਆਂ ਪਰ ਘਰ ਦੀਆਂ ਚਾਰ ਜਿਹੜੀਆਂ ਨੇ ਉਹ ਗ੍ਰੇਟ ਗ੍ਰੈਂਡ ਮਦਰਸ ਨੇ ਗ੍ਰੈਂਡ ਮਦਰ ਤੇ ਜਦ ਮਰਜਨ ਦੀ ਹੈ ਤਾਂ ਉਸਦੀਆਂ ਧੀਆਂ ਜਿਹੜੀਆਂ ਟੇਕ ਓਵਰ ਕਰਦੀਆਂ ਬਹੁਤ ਅਲੱਗ ਕਿਸਮ ਦਾ ਇਹਨਾਂ ਦਾ ਬਿਹੇਵੀਅਰ ਹੈ ਤੇ ਸਭ ਤੋਂ ਇਹਨਾਂ ਨੂੰ ਕਿਲੋ ਵੇਲ ਦੇ ਕੇ ਇੰਨੇ ਸਿਆਣੇ ਇਹ ਸ਼ਿਕਾਰੀ ਨੇ ਜੇ ਤੁਸੀਂ ਯੂਟਿਊਬ ਤੇ ਵੇਖੋ ਸੀਲਸ ਵਗੈਰਾ ਹੋਰ ਵੀ ਨੇ ਕਿਲੋ ਵੇਲਸ ਜਿਹੜੀਆਂ ਨੇ ਉਹ ਅੰਟਾਰਕਟਿਕਾ ਦੇ ਵਿੱਚ ਵਰਤਦੇ ਤੋਂਦਿਆਂ ਤੇ ਬੈਠੀਆਂ ਸੀਲ ਨੂੰ ਲਾ ਲੈਂਦੀਆਂ ਪਾਣੀ ਦੇ ਉੱਪਰ ਹੰਬੈਕ ਵੇਲਸ ਤੋਂ ਉਹਦਾ ਜਿਹੜਾ ਬੱਚਾ ਖੋਹ ਲੈਂਦੀਆਂ ਨੇ ਪਾਣੀ ਦੇ ਕੰਢੇ ਤੱਕ ਬੈਠੇ ਪਾਣੀ ਦੇ ਪਾਣੀਆਂ ਦੇ ਉੱਪਰ ਧੁੱਪ ਸੇਕਦੀਆਂ ਸੀਲਸ ਨੂੰ ਤੇ ਪਾਣੀ ਦੀਆਂ ਛੱਲਾਂ ਲਿਜਾ ਕੇ ਪਾਣੀ ਚ ਲੈ ਆਉਂਦੀਆਂ ਹੁਣ ਫੇਰ ਖੋ ਗਈਆਂ ਜੇ ਪੌਡ ਲੱਭ ਨਹੀਂ ਰਿਹਾ ਮਿਸਟਰੀ ਹੋ ਗਈ ਕਹਿੰਦੇ ਪਹਿਲੀ ਵਾਰ ਹੋਇਆ ਇਹ ਕਿ ਉਹ 108 ਦਿਨ ਨਹੀਂ ਦਿਖੀਆਂ 108 ਦਿਨ ਤੋਂ ਬਾਅਦ ਦਿਖੀਆਂ ਤੇ 12 ਘੰਟੇ ਬਾਅਦ ਫੇਰ ਲੁਕ ਗਈਆਂ ਪਤਾ ਨੀ ਕਿੱਥੇ ਗਈਆਂ ਹਾਲੇ ਤੱਕ ਰਿਸਰਚਰ ਦਿਨ ਰਾਤ ਹੋ ਗਏ ਲੱਭ ਰਹੇ ਨੇ ਵੀ ਗਈਆਂ ਕਿੱਥੇ ਇਹ ਸਾਡੇ ਸੂਬੇ ਦਾ ਸ਼ਿੰਗਾਰ ਨੇ ਬਹੁਤ ਲੋਕ ਦੁਨੀਆਂ ਤੋਂ ਦੂਰੋਂ ਦੂਰੋਂ ਵੇਖਣ ਆਉਂਦੇ ਨੇ ਸਾਊਦਰਨ ਰੈਜੀਡੈਂਟ ਕਿਲਰ ਵੇਲਸ ਇਹਨਾਂ ਨੂੰ ਕਿਹਾ ਜਾਂਦਾ ਜਿਹੜੀਆਂ ਸਾਰਾ ਸਾਲ ਹੀ ਆਪਣੇ ਕੋਲ ਰਹਿੰਦੀਆਂ ਦਿਖਦੀਆਂ ਨੇ ਮਤਲਬ ਠੰਡ ਦੇ ਸਮੇਂ ਨਹੀਂ ਦਿਖਦੀਆਂ ਗਰਮੀਆਂ ਦੇ ਵਿੱਚ ਇਹਨਾਂ ਦੇ ਟੂਰ ਨੇ ਫੀਨੋ ਦੇ ਵਿੱਚ ਤੇ ਵੈਨਕੂਵਰ ਆਈਲੈਂਡ ਤੇ ਵੇਲ ਵਾਚਿੰਗ ਟੂਰ ਦੂਰ ਤੱਕ ਟ੍ਰਿਪ ਲੈ ਕੇ ਜਾਂਦੇ ਨੇ $150-$100 ਲੈ ਲੈਂਦੇ ਨੇ ਇੱਕ ਬੰਦੇ ਦਾ ਬਸ ਉਹ ਦੇਖਦੀਆਂ ਨੇ ਤੇ ਖੇਲ ਕਰਦੀਆਂ ਬਹੁਤ ਬੰਦੇ ਦੀ ਐਸੋਸੀਏਸ਼ਨ ਜਾਂ ਫੈਰੀ ਜਾਂਦੀ ਹੈ ਜਿੱਥੇ ਦੋ ਆਲੇ ਦੁਆਲੇ ਪਹਾੜਾਂ ਦੇ ਲਾਂਘੇ ਦੇ ਵਿੱਚੋਂ ਲੰਘ ਕੇ ਫੈਰੀ ਦੋ ਫੈਰੀਆਂ ਦੋ ਉਹੀ ਜਗ੍ਹਾ ਇਕੱਠੀ ਹੁੰਦੇ ਨੇ ਅੱਧਾ ਵਿਕਟੋਰੀਆ ਵਾਲੀ ਫੈਰੀ ਜਿੱਥੇ ਹੌਂਗ ਕਰਦੇ ਨੇ ਇੱਕ ਦੂਜੇ ਨੂੰ ਉਸ ਏਰੀਏ ਚ ਪਾਣੀ ਦੇ ਕੰਢੇ ਬੰਦਿਆਂ ਦੇ ਕੋਲ ਬੈਠੇ ਜਾਨਵਰਾਂ ਇਸਤਰੀਆਂ ਦੇ ਕੋਲ ਬੈਠੇ ਆ ਜਾਂਦੀ ਹੈ ਗੱਲਾਂ ਬਾਤਾਂ ਕਰਦੀਆਂ ਨੇ ਆਵਾਜ਼ ਆ ਇੱਕ ਬਹੁਤ ਅਲੱਗ ਕਿਸਮ ਦਾ ਕੁਦਰਤ ਜਿਹੜਾ ਇਸ ਦੀ ਉਹ ਇਹ ਕਹਾਣੀ ਹੈ ਅੱਛਾ ਇਸੇ ਤਰ੍ਹਾਂ ਹੀ ਅੰਟਾਰਕਟਿਕਾ ਦੇ ਵਿੱਚ ਬਰਫ ਜਿਹੜੀ ਪਿਘਲ ਰਹੀ ਹੈ ਜਿਹੜੀ ਬਰਫ ਪਿਘਲ ਰਹੀ ਹੈ ਜਿਹੜੇ ਐਂਪਰਰ ਪੈਂਗੁਇਨ ਨੇ ਜਿਹੜੇ ਜਾ ਕੇ ਬਰੀਡਿੰਗ ਉੱਥੇ ਕਰਦੇ ਨੇ ਜਦ ਪਾਣੀ ਸਮੁੰਦਰ ਦਾ ਜੰਮ ਜਾਂਦਾ
ਉਹਨਾਂ ਦਾ ਵੀ ਸਾਈਕਲ 70 ਵਰਿਆਂ ਚ ਵੈਨਿਸ਼ ਹੋ ਜਾਣਗੇ 95% ਜਿਹੜਾ ਇਸ ਵਾਰ ਬਹੁਤ ਨੇ 10,000 ਦੇ ਕਰੀਬ ਬੱਚੇ ਉਹਨਾਂ ਦੇ ਮਰ ਗਏ ਪਾਣੀ ਜਿਹੜਾ ਪਿਘਲ ਗਿਆ ਛੇਤੀ ਬਰਫ਼ ਦੀ ਤਹਿ ਖਤਮ ਹੋ ਗਈ ਆਹ ਮਤਲਬ ਜਿਹੜਾ ਆਪਣੇ ਗਰਮੀ ਹੈ ਤਾਂ ਉੱਥੇ ਠੰਡ ਹੈ ਆਸਟ੍ਰੇਲੀਆ ਦੇ ਵਿੱਚ ਉਸ ਖਿੱਤੇ ਦੇ ਵਿੱਚ ਅੰਟਾਰਕਟਿਕਾ ਦੇ ਵਿੱਚ ਜਿਹੜੇ ਪੈਂਗੁਇਨ ਨੇ ਉਹਨਾਂ ਦੀ ਆਪਾਂ ਬਹੁਤ ਮੂਵੀਜ਼ ਤੁਸੀਂ ਦੇਖੀਆਂ ਨੇ ਬਹੁਤ ਅਲੱਗ ਕਿਸਮ ਦਾ ਸਾਈਕਲ ਹੈ ਉਹਨਾਂ ਦਾ ਵੱਡੇ ਨੇ ਸੋਹਣੇ ਬਹੁਤ ਨੇ ਚਿੱਟੇ ਨੇ ਕਾਲੇ ਨੇ ਉਹਨਾਂ ਦਾ ਢੰਗ ਬੋਲਣ ਦਾ ਇੱਕ ਦੂਜੇ ਨਾਲ ਗਰਦਨ ਜਦ ਖੇਂਦੀ ਆ ਚੁੰਝਾਂ ਨਾਲ ਇੱਕ ਦੂਜੇ ਨੂੰ ਮਿਲਦੇ ਤੇ ਬਹੁਤ ਜ਼ਿਆਦਾ ਠੰਡ ਦੇ ਵਿੱਚ ਮੇਲ ਫਿਰ ਆਂਡਿਆਂ ਦੇ ਵਿੱਚੋਂ ਬੱਚਾ ਖੜਦੇ ਇਹ ਇੱਕੋ ਹੀ ਲੋਕੇਸ਼ਨ ਤੇ ਹਰ ਸਾਲ ਮੁੜ ਕੇ ਆਉਂਦੇ ਨੇ ਮਾਰਚ ਅਪ੍ਰੈਲ ਦੇ ਵਿੱਚ ਮੁੜਦੇ ਮਾਰਚ ਅਪ੍ਰੈਲ ਦੇ ਵਿੱਚ ਮਿਲਦੇ ਆ ਜਾ ਕੇ ਜਿਹੜੇ ਤਾਂ ਪਹਿਲੇ ਹੀ ਜੋੜੇ ਨੇ ਉਹ ਜਾ ਕੇ ਉੱਥੇ ਬਰੀਡਿੰਗ ਕਰਦੇ ਆ ਫੀਮੇਲ ਆਂਡਾ ਦਿੰਦੀ ਹੈ ਆਂਡਾ ਦੇਣ ਤੋਂ ਬਾਅਦ ਫੀਮੇਲ ਆ ਜਿਹੜੀ ਉਹ ਸਮੁੰਦਰ ਚ ਮੁੜ ਜਾਂਦੀ ਹੈ ਤੁਰਦੇ ਨੇ ਪਹਿਲਾਂ ਪਾਣੀ ਤੋਂ ਬਰਫ਼ ਦੀ ਤਹਿ ਕਿੱਥੇ ਆ ਤੁਰੇ ਜਾਂਦੇ ਨੇ ਲਾਈਨਾਂ ਚ ਤੁਰੇ ਜਾਂਦੇ ਨੇ ਕਲੋਨੀ ਆ ਪੂਰੀ ਤੇ ਉਹਦੇ ਬਾਅਦ ਅੱਛਾ ਜਿਹਨਾਂ ਦੇ ਜੋੜੇ ਨੀ ਬਣੇ ਹੋਏ ਫਿਰ ਉੱਥੇ ਮੇਲ ਆ ਜਿਹੜਾ ਉਹ ਅਲੱਗ ਅਲੱਗ ਦੀ ਹਰਕਤਾਂ ਕਰਦਾ ਤੁਰਦਾ ਫਿਰਦਾ ਰੜਕ ਨਾਲ ਗੇੜੇ ਕੱਢਦਾ ਬੋਲੀਆਂ ਕੱਢਦਾ ਲਲਕਰੇ ਮਾਰਦਾ ਗਰਦਨ ਘੁਮਾਉਂਦਾ ਚੁੰਝਾਂ ਘੁਮਾਉਂਦਾ ਹਰ ਕੁਛ ਉਹ ਕਰਦਾ ਜਿਵੇਂ ਜਵਾਨੀ ਦੇ ਵਿੱਚ ਆਪਣੀ ਜੀਵਨ ਦੇ ਵਿੱਚ ਮਰਦ ਜਿਹੜੇ ਨੇ ਅਲਿਓਰ ਹੁੰਦੇ ਨੇ ਇਸਤਰੀ ਵੱਲ ਨੂੰ ਤੇ ਜੋੜੇ ਬਣਦੇ ਨੇ ਇਸ ਤਰ੍ਹਾਂ ਹੀ ਉਹ ਜੋੜੇ ਬਣ ਅੱਛਾ ਫੇਰ ਜਿਹੜੇ ਪਹਿਲੇ ਨੇ ਪਹਿਲੇ ਉੱਕਣੇ ਜੋੜੇ ਤੇ ਫੇਰ ਉੱਥੇ ਠੰਡ ਦੇ ਵਿੱਚ -35 ਡਿਗਰੀ ਨੂੰ +38 ਤੇ ਲੈ ਕੇ ਆਉਂਦਾ ਉਹ ਪੈਰਾਂ ਦੇ ਉੱਪਰ ਬਰਫ਼ ਤੇ ਪੈਰ ਨੇ ਉਹਦੇ ਤੇ ਪੈਰਾਂ ਦੇ ਉੱਪਰ ਚਾੜ ਕੇ ਆਂਡੇ ਨੂੰ ਆਪਣੇ ਸਰੀਰ ਦਾ ਨਿੱਘ ਦੇ ਕੇ ਜਿਹੜਾ ਮੇਲ ਹੈ 36 ਡਿਗਰੀ ਪਲੱਸ ਤੇ ਲੈ ਕੇ ਆਉਂਦਾ -35 ਤੋਂ +38 ਤੇ 70 ਡਿਗਰੀ ਦਾ ਫਰਕ ਅੱਛਾ ਮਈ ਤੇ ਅਰਲੀ ਜੂਨ ਦੇ ਵਿੱਚ ਜਿਹੜੀਆਂ ਫੀਮੇਲਸ ਨੇ ਕਲੋਨੀ ਛੱਡੇ ਹੁੰਦੀਆਂ ਤੇ ਉੱਥੇ ਗੀਤ ਮੁੱਕ ਜਾਂਦੇ ਨੇ ਬੰਦੇ ਇਕੱਲੇ ਮਰਦ ਮੇਲ ਹੀ ਰਹਿ ਜਾਂਦੇ ਨੇ ਫੀਮੇਲ ਆ ਜਾਂਦੀਆਂ ਨੇ ਨੱਚਣਾ ਹੱਸਣਾ ਭੁੱਲ ਜਾਂਦੇ ਨੇ ਤੇ ਆਂਡੇ ਨੂੰ ਜਿਹੜਾ ਇਨਕੂਬੇਟਿੰਗ ਕਰਦੇ ਡਿੱਗ ਦਿੰਦੇ ਅੱਛਾ ਉਸ ਸਮੇਂ ਚ ਫਾਸਟ ਜਿਹੜੀ ਉਹ ਮਤਲਬ ਉੱਥੋਂ ਜਾਂ ਫੀਮੇਲ ਆ ਜਾਂਦੀਆਂ ਨੇ ਫਿਰ ਬਲਿਜ਼ਰਡ ਤੇ ਸਨੋ ਸਟਾਰਮ ਤੇ ਪਤਾ ਹੀ ਨੀ ਕੀ ਕੁਛ ਹੁੰਦਾ ਕੁਛ ਨੀ ਕੀਤਾ ਹੁੰਦਾ 2 ਮਹੀਨੇ ਪਹਿਲਾਂ ਬਰੀਡਿੰਗ ਚ ਲੰਘ ਜਾਂਦੇ ਨੇ ਉਹਦੇ ਬਾਅਦ 65 ਤੋਂ 75 ਦਿਨ 2 ਮਹੀਨੇ ਹੋਰ ਜਦ ਉਹ ਆਂਡੇ ਤੋਂ ਬੱਚਾ ਪੈਦਾ ਹੋਣਾ 4 ਮਹੀਨੇ ਫੀਮੇਲ ਕੁਛ ਨੀ ਮੇਲ ਕੁਛ ਨੀ ਖਾਂਦੇ ਬਰਫ਼ ਚੱਕ ਕੇ ਮੂੰਹ ਚ ਪਾ ਲਈ ਫੇਰ ਜਦ ਬੱਚਾ ਚਿੱਕ ਅਪੀਅਰ ਹੁੰਦਾ 4 ਮਹੀਨੇ ਹੋ ਗਏ ਹੁੰਦੇ ਨੇ ਜਦ ਤੱਕ ਮੇਲ ਨੇ ਕੁਛ ਨੀ ਖਾਧਾ ਬਾਡੀ ਉਹਦੀ ਅੱਧੀ ਰਹਿ ਜਾਂਦੀ ਹੈ ਅੰਦਰਲੀ ਫੈਟ ਦੇ ਨਾਲ ਹੀ ਬਸ ਹੋ ਜੀ ਹੁੰਦੇ ਜਿਵੇਂ ਠੰਡ ਦੇ ਵਿੱਚ ਆਪਣੇ ਬੇਅਰ ਜਿਹੜੇ ਨੇ ਹਾਈਬਰਨੇਸ਼ਨ ਚਲੇ ਜਾਂਦੇ ਨੇ ਆਪਣੀ ਬਾਡੀ ਦੀ ਮਾਂ ਜਿਹੜੀ ਹੈ ਫੀਮੇਲ ਬੇਅਰ ਹੈ ਜਿਹੜੀ ਉਹ ਬੱਚੇ ਨੂੰ ਜਨਮ ਜਦ ਦੇਣਾ ਉਹਨੇ ਉਸ ਤੋਂ ਬਾਅਦ ਦੇਣਾ ਹਾਈਬਰਨੇਸ਼ਨ ਤੇ ਹਾਰਟ ਰੇਟ ਘੱਟ ਜਾਂਦਾ ਬਾਡੀ ਦੇ ਵਿੱਚ ਅੰਦਰ ਹੀ ਪੈ ਰਹਿੰਦੇ ਨੇ ਗੁਫਾਵਾਂ ਦੇ ਵਿੱਚ ਅੱਧਾ ਵੇਟ ਇਸ ਤਰ੍ਹਾਂ 4 ਮਹੀਨੇ ਹੋ ਜਾਂਦੇ ਨੇ ਇਹਨਾਂ ਨੂੰ ਮੇਲ ਪੈਂਗੁਇਨਸ ਨੂੰ ਫੀਮੇਲ 2 ਮਹੀਨੇ ਬਾਅਦ ਚਲੇ ਜਾਂਦੀ ਹੈ ਆਂਡੇ ਦੇ ਕੇ ਜੋੜੀ ਬਣ ਕੇ ਜੇ ਪਹਿਲੀ ਜੋੜੀ ਅੱਛਾ ਫੇਰ ਉਸ ਕਲੋਨੀ ਦੇ ਵਿੱਚ ਜਿੱਥੇ ਹਜ਼ਾਰਾਂ ਹੀ ਨੇ ਉੱਥੇ ਜਦੋਂ ਮੁੜ ਕੇ ਆਉਂਦੀਆਂ ਨੇ ਫਿਰ ਉਹ ਆਪਣਾ ਬੰਦਾ ਲੱਭਦੀਆਂ ਮੇਲ ਮਤਲਬ ਜਿਹੜਾ ਪੈਂਗੁਇਨ ਆ ਉੱਥੇ ਉਹ ਜਾਨਵਰ ਆਪਣਾ ਲੱਭਦੀਆਂ ਨੇ ਆਵਾਜ਼ ਦਿੰਦੀਆਂ ਨੇ ਉਹ ਉਹਨੂੰ ਆਵਾਜ਼ ਦਿੰਦਾ ਇੰਨੇ ਇਕੱਠ ਚੋਂ ਲੱਭਦੀਆਂ ਨੇ ਜੁਲਾਈ ਦੇ ਵਿੱਚ ਜਦੋਂ ਮੁੜ ਕੇ ਆਉਣਾ ਹੁਣ ਆਹ ਮਹੀਨੇ ਜਦੋਂ ਮੁੜ ਕੇ ਆਉਣੇ ਅੱਧਾ ਸਰੀਰ ਮੇਲ ਦਾ ਰਹਿ ਜਾਂਦਾ ਫੀਮੇਲਸ ਜਦ ਬਹੁਤ ਤਕੜੀਆਂ ਉਹਨਾਂ ਚਿਰ 2 ਮਹੀਨੇ ਬਹੁਤ ਕੁਛ ਖਾ ਕੇ ਆਉਂਦੀਆਂ ਤਕੜੀਆਂ ਹੋ ਕੇ ਬਿਗ ਤੇ ਬਿਊਟੀਫੁਲ ਬਹੁਤ ਸੋਹਣੀਆਂ ਅੰਦਰੋਂ ਜਾਂ ਨਿਕਲਦੀਆਂ ਨੇ ਸਮੁੰਦਰ ਤੋਂ
अपने आप नूजे पछाण लेंदिया ने हजारा ही पेंगुइन उस जमा समय जाके फिर दोने मेल ते फीमेल की जरा होंगी उ फीमेल कहनी भी हम उरे दे दे जवाक बच्चा तू तुर क्योंकि वह चेक नहीं अपना चूचा दिता नहीं उन्हें कहना मैं चार महीने हो गए दूरा हो गया बुरा हाल हो गया शरीर मेरा अद्धा जरखड़ गया मैं किमें जावा उ ना यू वट गो ना हंगरी है तू भुखा मर जाएगा बहुत छोटा चूचा हों 150 to 200 ग्राम का जो हैच हों अडल्ट पेंगुइन का वजन जरा 22 to 30 किलो है जब वह मतलब जो पूरा हो उस समय फिर इस तो बाद वो जब चूचा हो जाता है तो फिर फीमेल ते मेल आते जाते रहते हैं मेल चले जाता है खा पी के मुड़े आता फीमेल चले जाती है इनू फिर पालते हैं सितंबर तक जब पूरा सितंबर तक पूरा जरा आले दुआले बाल आ जाते हैं खंभ जिमें भी जोड़ा कुछ भी वे आना है कोट आ जाता है बाद दसंबर के अर्ली दसंबर च फिर वह मापिया जिदा जरा चूचा हो जाता दसंबर फिर ब्लैक पैचेस आ जाते हैं उन्होंने फ्लिपर्स के उपर जो फ्लिपर्स ने उन्होंने खंभ ज फिर ग्लो ग्रो करता है वह वी अल्फा जोड़े बड़े वे फंग ने बाद समय फिर वह अपनी जिंदगी पानी चलो थल दे टफ चॉइस है कुछ मापे आके फीड कर देने को कहने नाओ यू आर योर ओन बस ये साइकिल है उन्होंने अगले साल दोबारा फिर मार्च अप्रैल च उ पानिया के जमी बर्फ से वो दोबारा फिर जोड़े आते हैं ये खंभ जिमें कहते ना भी जब माड़े हो जाते हैं खंभ चुंझ पुराणी हो जाती है बाज उपर पहाड़ा से चढ़ जाता उच्चिया चोटिया से जाके अपने चुंझ के नाल खंभ खिंचदा सारे फिर अपनी चुंझ पत्थर से मार के तोड़दा दो महीने च दोबारा तैयार होके फिर उतर दो चॉइसा ने जाता चुंझ के नाल पुराने खंभा के नाल मर जू इस तरह पेंगुइन ने पेंगुइन भी अपने सारे जड़े ने शरीर में झाड़ देंगे ने ते नमा लिया के जनवरी ते फरवरी दे विच फिर दोबारा इन्हों बच्चों भेज के फिर दो महीने जड़े एडल्ट ने वो फिर दोबारा अपने शरीर में नवे आते हैं उस कलोनी च नहीं वो किसी होर जगह पर जाके पानी तो बाहर दो महीने फिर जे पहला देखा जाए दो महीने फीमेल ते मेल दोने अलग रहते हैं फीमेल मुड़ जाती है आंडिया फिर वो तो दो महीने फिर वो बच्चा जरा हैच करता मेल चार महीने भुखा रहा बर्फ चक के उतों खाई जाते दो महीने यह दोबारा फिर मोल्ट कहें जड़ा अपने पर पूरा शरीर का उपरला झाड़ के नवा लिया चार महीने छे महीने पानी तो बाहर रहते हैं दो महीने जब हम खंभ कढ के नवे लैके आने ने उस जोर लग जाता बॉडी का वेट फिर अद्धा रह जाता भुखण भुखण भाने रह के वह शरीर में दोबारा मतलब पहला झाड़ के नवा सारा कुछ कोट लिया जोड़ा पानी के पानी उन्होंने ना बने छे महीने खुशक रेंदे ने खुशक ही बर्फ से रेंदे ने छे महीने पानी च आते हैं ये जोड़ा एम्परर पेंगुइन है वह जीवन का यह सफर है जोड़ा एंटार्कटिका के बहुत सुनखा दिखाया यूट्यूब से पायो एम्परर पेंगुइन लिख के एंटार्कटिका से वो साइकिल किमें बहुत जोड़ा वह चूचा है वह बहुत ही सोहना जब उन्होंने तकड़ा करता है आंडिया पैर से रख के बॉडी का निग -35 to +35 लैके जाना मेल का काम है चार महीने च उन्होंने बच्चा पैदा करना जब बच्चा पैदा होता फीमेल मुड़ती है वो दंदा नहीं बच्चा हो ना मतलब तेन जाना पैना है इतने तो मर जाएगा अद्धा रह गया जिम्मे इतने नहीं कहते बंदे घर वाली कहें माड़ा बहुत होगा सुधार जी खाना पीना शुरू कर क्यों फिर वह मुड़ते हैं फिर वह तकड़ा हों आते जाते रहते हैं बस उन्होंने फिर तकड़ा करके सितंबर अक्टूबर च नवंबर चल गए
ਯਲਾ ਰਾਹੇ ਅਰਬੀ ਜਿਵੇਂ ਕਹਿ ਲੈਂਦੇ ਉਹਦਾ ਚੰਗਾ ਚੱਲ ਬਈ ਹੁਣੇ ਮੁੜ ਕੇ ਆਇਆ ਤੋ ਇਹ ਤੁਹਾਨੂੰ ਸਾਈਕਲ ਜਿਹੜਾ ਐਮਪਰਰ ਪੈਂਗੁਇਨਸ ਦਾ ਉਹ ਸੁਣਾਇਆ ਅਮਰਜੀਤ ਕੌਰ ਜੀ ਲਾਈਨ ਨੰਬਰ 2 समझ नहीं आती मेरे को लफ्ज ही नहीं है एक तुम हसा बहुत हमने कह के घर भी पूछ दी सरदार जी तू तो बहुत कमाल दिया गल्ला इन्नी गल अभी प्रोग्राम बहुत सुनते हैं पर लाइन भावे ना लगी लगी पर जेडी तुसी जानकारी दिती है ना जानवर वास्ते ते बंदे नु कुछ सीखना चाहिदा तो भी किन्ना सबक संतोख है ना जानवरां च बिलकुल बंदा जीभ भी लगी है दिमाग भी कम करदा ते फेर भी पुठे कम है ना बहुत कमाल की जानकारी बहुत थैंक्स कर दे जी मैं थानू नंबर वन होस्ट दनी है जी सारे पीछे एक तुम जी गल कहने ना सची किसी के लगे गिटे कि लगे गोडे वो मेनू बहुत पसंद है सची गल करना बंदा इको यार हरदीप सिंह गिल दे धन्यवाद जी धन्यवाद बहुत बहुत शांत बहुत वधिया लिखते ने सरदार मांगट होनी बहुत पुराना परिवार इत्थे आया होया सरदार दलीप सिंह मांगट गुरद्वारा साहब के जिहड़े प्रधान रहे ने उन्होंने भाई साहब ने सिस्टर उन्होंने धन्यवाद यह कल असी ना एक तो यह है भी जेड़ा कुछ होया हो मैं दस के बड़ा आनंद आता कई बार ऐ भी लगता हूं यार ये ठीक जहा नहीं हूं कल मिशन असी कट्ठे हुए रात नूं अठ ने मैं तुहानूं दसदा भी कई बार ना असी अपन घर दियां चार दीवारियां च बैठे ही करी जांदे डोमिनिकन जाइए तो मैक्सीको जाइए क्यूबा जाइए अच्छा क्यूबा का नाम लगे घर वाली कठिया हो जाए ना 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 क्यूबा नहीं जाना ना कुछ पता एडी बदनामी करती एक कामरेड देश की जेडे अणखाले निगर सोचते चढ़ती कला लोग ने इतने बैठिया बीबिया जड़िया सरी की आउटस्कर्ट च नहीं गई क्यूबा नहीं भेजना भाई तेन घर वाले कहे पता नहीं किने गल कर दी असी मैं जाके आया चार तीन साल पहला पांच दिन उत्थे दे मैं अजायब घर दे विच तुरिया फिरिया अपने अपने शौक ने नाल दे मित्र प्यारे धुप्पे पानी ते सुते रहे मैं कहा सौण नूं जावां मैं तां लभणा इन्हां नूं फिदल कास्त्रोनी की ओह की करदे सी चे गवेरा की करदा सी कमैलो की करदा सी बटिस्टा दा महल की सी तुहानूं सुणाईआं बहुत बार गल्लां मतलब तुसी इथों जद सरी चो लंघदे आं ब्रिज टपदे आं गोल्डन ईयर मेपल रिज तां विच हो गया हुण आपणा पार्ट दा मेपल रिज लंघदे मिशन जिंदगी होर है हैरानी हो गई कल बहुत चिरां बाद क्योंकि पंजाब दे विच वी जद जाणे आं आथण आपां खेतां च किहड़ा बहिंदा आथण तां बुक ने हां उत्थे बैठ बहिंदे आं जाके बहुत बार दराहे बाई जी उहनां दे बहुत वधिया फार्म हाउस बनाया है सासी उन्हां दा ते दर्शन सासी उन्हां ने ते उत्थे जाके हुंदा वह भी खेतां च ही है पर कल जिहड़ा आनंद आया भाई मनजिंदर सिंह धालीवाल भले क्या वाला साडा भाई है ते भतीजे दा विआह वीकेंड ते उहदा कल नानकियां दा जोर देखणा सी नानकियां दा देखणा सी भी करने उड़दे आ कि नहीं बरन उड़ती है गरने निकल दे नहीं उथे जाके आथन जद हो गया सूरज ना पहाड़ी दे ओले मिशन आली दे झात कह के लुक गया कट्ठा ही एकदम आथन हो गया कुर्सियां बाहियां बड़ा बड़े तंबू लगे सारे राइडर बैठे ने भरा नाल बंदा उ दूना हो जाता जब तुम आपने अच्छा लगा लोगों का प्यार इना
मिशन मेपल रेज दे विच एबसफोर्ड बहुत वड्डी साडी कम्यूनिटी है, 100 दे करीब बंदे सी, बाकी बीबियां 100 तो वध होवांगे, 500-400 होवांगे। फिर कले कले नूं पहला नहीं आउंदे कोल, जद रगां गर्म हो जांदियां ना फिर कहिंदे कित्थे आ बंदा फिरदा सी आपणा रेडियो वाला मिलीए माड़ा जिहा। फिर कले कले नूं फिर कोल दी थोड़ा लंघ सकदे, जे लंघ गए तां ऊं छाण देणगे, मिल गए तो शरीर बन्निया हुंदा, फिर गल उंगल जिहड़ी वडेरे वकील वांगू नक्क कोलों लिया के मोड़दे आ। आ गल जद होई सिरे लग गई सी गल उदण, जद तां गल कीती उह ऐ मतलब सिरे लग गई सी, मतलब फे ते मतलब ते फे स्वाद आउंदा कुछ। मैनूं ऐ हुंदा वी हुण इत्थों स्टोर करी चल, जिहड़ा कोई बोलदे आ भरी चल, ते इह सुणावांगे दो महीने मूहरले। उथे ना इना क वधिया शाम, मतलब की सी तुसी सरी तो एक घंटा, बहुत सोहना मित्रो थोड़ा सूबा, मैं उदन थानू कूटनी दी सुनाई सी ना गल, बहुत ही सोहना सूबा है, बड़ा दूर जान दी लोड़, हैरिसन हॉट स्प्रिंग कल्ट स्लेक किन्नी क दूर ने, पिटमीडोज दियां लेक्स ने, आ गोल्डन ईयर ब्रिज उतरो, मेपल रिज टप्पो ते नाल परले बन्ने झीलां ही झीलां, इन्नियां सोहणियां झीलां ने तुसीं रमणीक। उत्थे मतलब बहुत चिरां बाद खेतां दा जिहड़ा आनंद आले दुआले, फिर कहना वी मच्छर आऊ मच्छर आऊ, मच्छर ना आया, जिन्हां ने कैड़ा कीता दिखाऊ कहना मच्छर ने लड़के मरना साले ने साडे, सुल्तान साहब साडा कहना कहना तू मच्छर आ, मच्छर किवें आजू मेरे नेड़े, मरना मच्छर ने हुण। ट जरा मैसी ते फिर जड़िया मेलना आईया, रैली छोटी सी ते धूत कड़ा खड़किया पूरा, भूत भंगड़े तो पहला मैं आ गया, हले रात नूं कहिंदे 3 बजे तक पिया, बल्ले बल्ले ते इन्ना कहो रमणीक सी काम। मैं कल बैठा उत्थे भी कहा मैं यार बड़ा दूर तां जाण दी लोड़ नहीं है, बहुत सुबा थोड़ा सोहना, फैरी चढ़ जा माड़ी जी सनशाइन कोर्स ते चले जा, इथों 35 मिनट की फैरी है हॉर्स शूबे तो। मैं तो असल बीसी सरकार नूं ना टूरिज्म अंबैसडर बनाना चाहिए, ते फिर मैं अपने भाई चरण दसा भी कित्थे कित्थे जाना, नाले तो बिजनेस दे सूबे का वधीए, नाले भाईचारा मेरा जान लग, पर यह सरकार जब बन जाती ने चापलूस जड़े ने ना पानी के डोलू वाले ते तौलीए वाले, उन्हां दी जगह रह जाती है, रंगड़ाऊ बंदा पोलिटिकल सिस्टम च नहीं फिट होना, मैं क्यों तेरे पिछे जावा, वोटा पाइया ने तू आ घरे मिलन, जन तुसी जानते नहीं जेड़े जख लैना है भैन जी भाजी, वह तो ऐ कहता थोनू, वो कह ना ना पता करो गलत बोलता रेडियो से, जिदन वोटा आदि दो महीने फेर डंडौत कर लग जाते ना कि मना लेंगे मैनू फेर ताऊ बजे करके बाई जा तेरे बिना ते बाई फिर आया, तो बंदा भी गाडर लिया के फिर सीटन गए बई ढेसे अर गया, कह यार तेरा भाई है छोटा फेर ला लेंदे ने साण से, इस चलो ओके एहजी गल अमिया की जी गल पार्टी करे उन्होंने नाल ही रहना आप पक्के, रजवाड़िया नाल नहीं अपनी बनती, असी तो तेसिया के नाल महिला दियां कंधा जिहड़ियां खुरचनिया खुरचनिया ने, कंधा डिगण ना डिगण, अद्धों वध महंगी तो अद्धी जिहड़ी रहेगी, अद्धी कित्थे रहेगी, 20 साल रह गए, ऐं तेसा हथ च रखना कहानी कोई नहीं, मुछदा होड़ा ऐ रहू जरवाने के सामने पैर कट के खड़ना, गल सुन तू तकड़ा होवेगा अपने घरे होवेगा, इं ही कहना एदा ही सवाद है। सो उथे सनशाइन कोस्ट ते तुसी गिरसन उतर जाना, शीशल नाल 90 किलोमीटर की स्ट्रिप है पूरी, परले बन्ने अलजको वाली फैरी फंड तो बाद 90 किलोमीटर के विच किते भी रह लो, गिरसन रह लो, शीशल रह लो, मडेरा पार्क रह लो, गां जाके $200 400 2 दिन का रह के पानी के कंडे बल्ले बल्ले, सब तो वध सूरज उत्थे दिखदा सनशाइन कोस्ट, आईलैंड थोड़ी बहुत ब्यूटीफुल है, मतलब तुसी डे ट्रिप लई भी हुण 4 दिन लई जाइए ना, 1 दिन लई घरों जा तुरीए ना, बहुत सोहना थोड़ा शहर ने सूबे ने, बाकी जिथे जाके जब बहने हो उत्थे अपना हत्थ नाल जाओ, किसी के घरे जा जाना, नक बुल ना मारो, इत्थे दा लून वध है ते घट है, इत्थे जद कम ते जद भज्जी दा रोटी दा रोल बना के जद उधरों फोन कन्न च फसाया हुंदा
ਉਧਰੋਂ ਚਾਹ ਦਾ ਕੱਪ ਹੁੰਦਾ ਇੱਕ ਹੱਥ ਚ ਰੋਟੀ ਹੁੰਦੀ। ਉਹ ਕਹਿੰਦਾ ਯਾਰ ਆਏ ਨੀ ਤੁਸੀਂ, ਕੰਮ ਇੱਥੇ ਤਾਂ ਬੰਦੇ ਖੜੇ, ਆਉਣਿਆ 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 ਆਉਣਿਆ, ਜਦ ਮੂੰਹ ਦੇ ਵਿੱਚ ਬੁਰਕਾ ਫਸਿਆ ਹੁੰਦਾ ਉਧਰੋਂ ਹਾਕਾ ਮਾਰਦਾ ਬੰਦਾ, ਤੇ ਉੱਥੇ ਜਾ ਕੇ ਜਿੱਥੇ 10-12-14 ਕਿਸਮ ਦਾ ਖਾਣਾ, ਉੱਥੇ ਬੰਦਾ ਨੱਕ ਨਾਲ ਲਾ ਕੇ ਜਲ ਤੋਰੀ ਨੂੰ ਕਹੀ ਜਾਓ, ਮੁਸ਼ਕ ਤਾਂ ਮੁਸ਼ਕ ਜਿਹਾ ਆਉਂਦਾ ਖਾਣੇ ਚੋਂ, ਮੁਸ਼ਕ ਕਹਿਣਗੇ ਕਈ ਤਾਂ, ਵਾਸ਼ਨਾ ਵੀ ਨੀ ਕਹਿੰਦੇ ਮੁਸ਼ਕ। ਦਾਰੂ ਕਿੰਨੀ ਕੁ ਕਿਸਮ ਦੀ ਆ? ਦਾਰੂ 2-3 ਕਿਸਮ ਦੀ ਹੋਈ ਆ, ਤਾਂ 10 ਘੜੇ ਜਿਹੜੀ ਆ ਗੁੜ ਦੀ ਕੱਢੀ ਤੇ ਗੇੜਾ ਚਾੜਨਾ, ਸ਼ੂਗਰ ਲੈਵਲ ਜਿੰਨਾ ਮਰਜ਼ੀ ਹੋਵੇ। ਉੱਥੇ ਆਹ ਕਹਿਣਾ ਅਪਣੱਤ ਜਿਹੜੀ ਆ ਉਹ ਬਹੁਤ ਜ਼ਰੂਰੀ ਆ। ਜਦ ਤੁਸੀਂ ਬਾਹਰ ਜਾਂਦੇ ਹੋ, 2 ਲੱਖ ਬੰਦਿਆਂ ਦੇ ਵਿੱਚੋਂ 500 ਜਿਹੜਾ ਬੰਦਾ ਖਾਸ ਪਰਿਵਾਰ ਨੇ ਸਿੱਧਾ, ਤੁਸੀਂ ਖਾਸ ਦੇ ਵਿੱਚੋਂ ਖਾਸ ਤੇ ਖਾਸ ਤੇ ਖਾਸ ਹੋ। 2 ਲੱਖ ਚੋਂ 500 ਬਹੁਤ ਘੱਟ ਅਪਣਾ ਅਨੁਪਾਤ। ਪਿਆਰ ਨਾਲ ਰਹੋ, ਜਾ ਕੇ ਉਹਨਾਂ ਦੀਆਂ ਸੈਲੀਬ੍ਰੇਸ਼ਨ ਦੇ ਵਿੱਚ ਹਿੱਸਾ ਪਾਓ। ਭੰਗੜਾ ਨਹੀਂ ਵੀ ਆਉਂਦਾ ਤੇ ਬਾਹਾਂ ਬੂਹਾਂ ਘੁਮਾਓ, ਐਵੇਂ ਨਾ ਉੱਥੇ ਬਾਂਹ ਜੀ ਖਿਚਾਈ ਚੱਲੋ ਵੀ ਨਹੀਂ ਮੈਂ ਨੀ ਮੈਂ ਨੀ ਮੈਂ ਨੀ। ਉੱਥੇ ਦੇ ਦਿਓ ਗੇੜਾ ਜਾ ਕੇ ਯਾਰ, ਗੱਲ ਕਿਹੜੀ ਆ, ਬੀਬੀਆਂ ਵੀ ਦੇਣ ਗੇੜਾ, ਬੀਬੀਆਂ ਦਿੰਦੀਆਂ ਨੇ। ਖੈਰ ਸਰਕਲ ਗੋਲਧਾਰੇ ਵਾਲਾ ਇੱਕ ਬਾਂਹ ਸੱਜੀ ਚੱਕ ਕੇ ਘੁੰਮੀ ਜਾਂਦੀਆਂ ਨੇ ਹੌਲੀ ਹੌਲੀ, ਤੇ ਵਧੀਆ ਆਨੰਦ ਕਰੋ। ਪਿਆਰ ਦੋ ਜਵਾਕਾਂ ਨੂੰ ਜਿਹਨਾਂ ਨੇ ਤੁਹਾਨੂੰ ਸੱਦਿਆ, ਆਸ਼ੀਰਵਾਦ ਉਹਨੂੰ ਦਿਓ ਤੇ ਤੁਸੀਂ ਸੁਖੀ ਵਸੋ। ਦਾਊ ਮਾਜਰਾ ਕਹਿੰਦਾ ਨਿਆਣੇ ਹੁੰਦੇ ਨੇ ਨਾ ਟੋਕੇ ਵਾਲੀ ਮਸ਼ੀਨ ਨਾਲ ਪੰਗਾ ਲੈਣ ਕਰਕੇ ਤਾਏ ਦੇ ਮੁੰਡੇ ਜਿੰਦਰ ਦੀ ਪਹਿਲੀ ਉਂਗਲੀ ਵੱਡੀ ਗਈ। ਉਹਦੇ ਨਾਲ ਜੇ ਮਹਾਭਾਰਤ ਦਾ ਟ੍ਰੈਂਡ ਹੁੰਦਾ ਸੀ, ਇਹਨੇ ਮੂੰਹ ਲਮਕਾਇਆ, ਮੈਂ ਗੱਲ ਕੀ ਹੋ ਗਈ? ਕਹਿੰਦਾ ਉਂਗਲੀ ਵੱਢੀ ਗਈ, ਮੇਰੇ ਤੇ ਤੀਰ ਨੀ ਚਲਾਉਣਾ ਹੋਣਾ, ਡਿਪਰੈਸ਼ਨ ਸੀ ਕਿਉਂਕਿ ਤੀਰ ਚੱਲਦੇ ਤੀ ਅਰਜਨ ਉਹਨਾਂ ਦੇ, ਇੱਕ ਤੀਰ ਚੋਂ 10, 10 ਚੋਂ 12 ਨਿਕਲਦੇ, ਬ੍ਰਹਮਾਸਤਰ ਚੱਲਦੇ। ਉਹ ਦੇਖ ਕੇ ਕਹਿੰਦਾ ਮੈਂ ਤਾਂ ਬਹੁਤ ਔਖਾ, ਮੇਰੇ ਤੋਂ ਤੀਰ ਨੀ ਚੱਲਣਾ। ਚੱਲ ਖੈਰ, 2005-06 ਦੀ ਗੱਲ, ਉਹ ਖੰਨੇ ਆਈਲੈਟਸ ਵਾਲਿਆਂ ਦੇ ਨਾ ਜਾਣ ਲੱਗ ਗਏ ਵੀ ਚੱਲ ਕੈਨੇਡਾ ਦਾ ਬਣ ਜਾਓ। ਇੱਕ ਦਿਨ ਸਵੈਕੀ ਮੈਡਮ ਨੇ ਟਾਈਮ ਪੁੱਛ ਲਿਆ, ਜਿੰਦਰ ਨੇ ਬਿਨਾਂ ਬੋਲੇ 3 ਉਂਗਲੀਆਂ ਖੜੀਆਂ ਕਰਤੀ। ਮੈਡਮ ਮੋਬਾਇਲ ਵੱਲ ਦੇਖ ਕੇ ਕਹਿੰਦੀ ਜਿੰਦਰ ਕਿਉਂ ਕੁਫਰ ਤੋਲਦਾ, ਹਾਲੇ 2:30 ਵਜੇ ਨੇ ਛੁੱਟੀ, 3 ਵਜੇ ਹੋਣੀ। ਵੱਡੀ ਹੋਈ ਉਂਗਲ ਦਾ ਟੁੰਡ ਜਿਹਾ ਦਿਖਾ ਕੇ ਕਹਿੰਦਾ ਭੈਣ ਜੀ ਸਿਗਨਲ ਤਾਂ ਮੈਂ ਵੀ 2:30 ਦੇ ਦਿੱਤਾ, 2 ਪੂਰੀਆਂ ਨੇ, ਅੱਧੀ ਸਾਰਤੀ ਆ, ਇਹਨੂੰ ਸਾਰਤੀ ਨਾ ਗਿਣੋ, ਅੱਧੀ ਹੈ, 2:30 ਉਹ ਮੈਂ ਕਿਹਾ। ਬਾਊ ਮਾਜਰਾ ਘਰ ਦੀਆਂ ਗੱਲਾਂ ਇਸ ਤਰ੍ਹਾਂ ਸੁਣਾਉ। ਇਹ ਕਹਿੰਦਾ ਜਨਤਾ ਇੰਨੀ ਲਾਈ ਲੱਗ ਹੈ, ਰੋਜ਼ ਹੀ ਕੁਛ ਨਾ ਕੁਛ, ਰੋਜ਼ ਡੇ, ਹੱਗ ਡੇ, ਚੌਕਲੇਟ ਡੇ, ਜਿਹੜਾ ਆਉਂਦਾ ਡੇ ਹਰ ਰੋਜ਼ ਸ਼ੁੱਕਰਵਾਰ, ਮਤਲਬ ਨਵਾਂ ਹੀ ਫੇਸਬੁੱਕ ਤੇ ਫਰੈਂਡਸ਼ਿਪ ਡੇ ਅੱਜ ਸਵੇਰ ਦਾ ਚੱਲਦਾ, ਖੜਕਾਟ ਪੈਂਦਾ। ਅੰਗਰੇਜ਼ਾਂ ਦੀ ਪ੍ਰਾਈਵੇਸੀ ਵਾਲੀ ਸੁਸਾਇਟੀ ਸੀ, ਉਹਨਾਂ ਦਿਨ ਕੱਢੇ ਸੀ ਮਾਂ ਦਾ ਬਿਰਧ ਆਸ਼ਰਮ ਚ ਹੁੰਦੇ, ਮਦਰਸ ਡੇ, ਫਾਦਰ ਡੇ, 18 ਸਾਲ ਦੇ ਜਵਾਕ ਘਰੋਂ ਕੱਢ ਦਿੰਦੇ ਉਹ। ਇੱਧਰ ਬੇਬੇ ਵਰਗੀਆਂ ਬੱਸ ਚ ਬੈਠੀਆਂ ਸਵਾਟਰ ਦੀ ਬੁਣਤੀ ਪੁੱਛਣ ਤੋਂ ਸਟਾਰਟ ਕਰ ਲੈਂਦੀਆਂ, ਤੇ ਪਿੰਡ ਨਾਨਕੇ, ਦਾਦਕੇ ਤੇ ਸ਼ਕੀਰੀ ਕੱਢ ਕੇ ਮਿਲਮ ਵਰਤਣ ਲੱਗ ਜਾਂਦੀਆਂ। ਦਾਦੇ ਪੜਦਾਦਿਆਂ ਦੇ ਆੜੀਆਂ ਤੱਕ ਹਾਲੇ ਤੱਕ ਮੁਲਖ ਵਰਤੀ ਜਾਂਦਾ, ਤੇ ਪਤਾ ਨੀ ਕਿਹੜੀ ਫਰੈਂਡਸ਼ਿਪ ਦੇ ਰਹਿੰਦਾ ਹਾਲੇ। ਇਉਂ ਹੀ ਕਹਿੰਦਾ ਰੀਸ ਦੀ ਗੱਲ ਚੱਲ ਪਈ 2:30 ਦੀ, ਇੱਕ ਦਿਨ ਖਨਸੰਧੂ ਕਹਿੰਦਾ 2:30 ਪਤਾ ਕਿਵੇਂ ਬਣਾਈ ਹੈ? ਕਹਿੰਦਾ ਜਦ ਕੋਈ ਗੋਰਾ ਸੀ ਕੰਮ ਆ, ਕੰਮ ਕਰਦਾ ਸੀ ਬਾਹਰ, ਕਲਰਾਂ ਦੇ ਵਿੱਚ ਦੀ ਬਰਫ ਡਿੱਗ ਕੇ ਧੁੰਨੀ ਤੱਕ ਜਾਂਦੀ ਸੀ। ਕਹਿੰਦਾ ਉਹਨੇ ਚੱਕ ਕੇ ਰੱਸੀ ਗਾਲਣ ਬੰਨ ਲਈ ਆਪਣੀ, ਕਲਰ ਘੁੱਟ ਲਏ, ਮੈਂ ਕਹਿੰਦਾ ਉਦਣ ਤੋਂ 2:30 ਚੱਲ ਪਈ, ਉਹਨਾਂ ਦਾ ਫੈਸ਼ਨ ਬਣ ਗਿਆ। ਕਹਿੰਦਾ ਗੋਰਿਆਂ ਨੇ ਤਾਂ ਸਸਿਆਲ ਚ ਸਹੂਲਤ ਵਾਸਤੇ ਖੋਜ ਕਰੀ ਸੀ, ਇੱਧਰ ਆਪਣਾ ਮੁਲਕ ਕਹਿੰਦਾ ਜੇਠ ਹਾੜ ਚ ਮਹੀਨੇ ਨੂੰ ਦੇ 2:30 ਥੋਕ ਕੇ ਗਲ ਘੋਟੂ ਵਾਲੇ ਕੱਟੂ ਵਾਂਗੂ ਧੋਣ ਤਾਂ ਸਾਨੂੰ ਚੱਕ ਕੇ ਔਖੇ ਔਖੇ ਸਾਹ ਲਈ ਜਾਂਦਾ, ਕਿਵੇਂ ਹਟਾਈਏ ਇਹਨਾਂ ਨੂੰ? ਸੁਰਿੰਦਰ ਸਿੰਘ ਦਾਊ ਮਾਜਰਾ। ਅੱਗੇ ਤੁਰਦੇ ਹਾਂ, ਪਹਿਲਾਂ ਗੱਲਬਾਤ ਕਰ ਲਈਏ ਦੋ ਬੰਦੇ। ਸਰ ਸਰਬਜੀਤ ਸਿੰਘ ਜੀ ਲਾਈਨ ਨੰਬਰ 2। ਸਰਬਜੀਤ ਸਿੰਘ ਜੀ, ਸੋਰੀ ਜੀ ਮੈਂ ਕਾਲਰ ਦੀ ਖਿਆਲ ਨੀ ਕੀਤਾ। ਸਰ ਇੰਦਰ ਜੀ ਲਾਈਨ ਨੰਬਰ। ਸਤਿ ਸ਼੍ਰੀ ਅਕਾਲ ਸਰ। ਭਾਜੀ ਤੁਸੀਂ ਬਹੁਤ ਬਹੁਤ ਸੋਹਣਾ ਦੱਸਿਆ ਭਾਜੀ, ਜਾਨਵਰਾਂ ਦਾ ਪੈਂਗੁਇਨ ਦਾ ਜਿੱਦਾਂ ਭਾਜੀ, ਮੈਨੂੰ ਲੱਗਾ ਵੀ ਦੇਖੋ ਜਾਨਵਰ ਭਾਜੀ ਦੁੱਧ ਵੀ ਬੰਦੇ ਨੂੰ ਦਿੰਦੇ ਆ, ਉਹਨਾਂ ਦੀ ਖਾਲਾਂ ਦਾ ਕਿੰਨਾ ਕੁਛ ਬਣਦਾ ਆ, ਦਵਾਈਆਂ ਚ ਵੀ ਉਹਨਾਂ ਦਾ ਕਈ ਕੁਛ ਪੈਂਦਾ ਆ ਜਿਹੜਾ ਬੰਦਾ ਵਰਤਦਾ ਆ। ਤੇ ਬੰਦਾ ਕੀ ਦਿੰਦਾ ਜੀ ਜਾਨਵਰਾਂ ਨੂੰ? ਨਾ ਤਾਂ ਦੁੱਧ ਦਿੰਦਾ ਆ, ਹਾਂ ਆਪਣੇ ਨਿਆਣੇ ਪਾਲਦਾ ਆ, ਨਾ ਤਾਂ ਜਾਂ ਇਹਨਾਂ ਨੂੰ ਦਿੰਦਾ ਕੁਛ, ਤੇ ਨਾ ਕੋਈ ਖਲ ਦਿੰਦਾ ਆ, ਆਪਣੀ ਖਲ ਖੁਲ ਲਾ ਕੇ ਨਾ ਕੋਈ ਆਪਣੀ ਦਵਾਈ ਬਣਾ ਕੇ ਨਾ ਦਿੰਦਾ। ਇਹਨਾਂ ਦਾ ਸਮਾਂ ਕਿ ਪਾਣੀ ਹਵਾ ਖਰਾਬ ਕਰਨ ਤੇ ਲੱਗਾ ਆ। ਮੇਰੇ ਕਹਿਣ ਦਾ ਮਤਲਬ ਵੀ
ਜਿੱਦਾਂ ਕਈ ਵਾਰੀ ਕਹਿੰਦੇ ਨੇ ਵੀ 84 ਲੱਖ ਜੂਨ ਤੋਂ ਬਾਅਦ ਬੰਦੇ ਦੀ ਜੂਨ ਮਿਲਦੀ, ਮੈਨੂੰ ਤਾਂ ਲੱਗਦਾ ਵੀ ਇਹ ਸਭ ਤੋਂ ਐਂਡ ਦੀ ਜੂਨ ਹੋਣੀ, ਇਹ ਨਲਾਇਕਾਂ ਦੇ ਵਿੱਚ ਆਉਂਦੀ ਹੋਊਗੀ ਵੀ ਤਾਂ ਹੀ ਉਹ ਐਂਡ ਵਿੱਚ ਮਿਲਦੀ ਆ ਵੀ ਚੱਲ ਵੀ ਇੱਧਰ ਬਣ ਦੋ ਬੰਦਿਆ, ਵੀ ਮਤਲਬ ਉਹ ਉਹਨਾਂ ਨੂੰ ਤਾਂ ਕੋਈ ਲੋੜ ਹੀ ਨੀ, ਅਸੀਂ ਬੰਨ ਕੇ ਰਾਹੀਂ ਕੁੱਤੇ ਨੂੰ ਵੀ ਰੱਖਦੇ ਹਾਂ ਆਪਣੇ ਮਤਲਬ ਲਈ ਰੱਖਦੇ ਹਾਂ, ਜਾਂ ਸਾਨੂੰ ਚੰਗਾ ਲੱਗਦਾ ਹੁੰਦਾ ਜਾਂ ਉਹ ਚੀਜ਼ ਨਾਲ, ਕੁੱਤਾ ਤਾਂ ਬੰਦੇ ਰੱਖਦਾ ਨੀ ਬੰਨ ਕੇ, ਮੱਝਾਂ ਦਾ ਦੁੱਧ ਲੈਂਦੇ ਹਾਂ ਉਹਨਾਂ ਦੀ ਖਲ, ਅਸੀਂ ਉਹਨਾਂ ਨੂੰ ਸੰਗਲ ਪਾ ਕੇ ਰੱਖਿਆ ਹੁੰਦਾ, ਕਹਿਣ ਦਾ ਮਤਲਬ ਵੀ ਇਹ ਬੜਾ ਸੋਚਣ ਵਾਲੀ ਲੱਗਦੀ ਵੀ ਬੰਦਾ ਤਾਂ ਸਾਰਾ ਕੁਛ ਉਹਨਾਂ ਦਾ ਖਰਾਬ ਕਰੀ ਜਾ ਰਿਹਾ, ਆਪਣਾ ਵੀ ਚਲੋ ਕਰਨਾ ਹੀ ਕਰਨਾ ਆ, ਤੇ ਉਹਨਾਂ ਮੈਨੂੰ ਤਾਂ ਉਹ ਚੰਗੇ ਲੱਗਦੇ ਰਹਿੰਦੇ ਵੀ 84 ਲੱਖ ਜੂਨ ਤੋਂ ਬਾਅਦ ਨੀ ਉਹਦਾ, ਉਹ ਤਾਂ ਹੀ ਰੱਖੀਓ ਆ ਬਾਅਦ ਵਿੱਚ ਵੀ ਵਧੀਆ ਭਲਾ ਕਰਨ ਵਾਲੀ ਨੀ, ਉਹ ਤਾਂ ਹੀ ਰੱਖਿਓ ਵੀ ਇਹ ਬੰਦੇ ਨੂੰ ਐਂਡ ਚ ਭੇਜੋ, ਪੇਨ ਤਾਂ ਗਾਂਦਾ ਹੀ ਪਾਉਣਾ ਆ। ਥੈਂਕ ਯੂ ਭਾਜੀ, ਸਤਿ ਸ੍ਰੀ ਅਕਾਲ ਜੀ। ਜੀ ਗੱਲ ਨੂੰ ਬਾਈ ਜੀ ਦੀ ਠੀਕ ਹੈ, ਬਈ ਦਿੰਦੇ ਬੰਦਾ ਕੱਖ ਨੀ ਦਿੰਦਾ, ਬੰਦਾ ਤਾਂ ਰਗੜਦਾ ਹੀ ਰਗੜਦਾ ਵੀ ਖਿੱਚ ਲੈ ਖਿੱਚ ਲਾ ਇੱਥੋਂ ਖਿੱਚ ਲਾ ਇੱਥੋਂ ਖਿੱਚ ਲਾ, ਜਾਨਵਰ ਨੂੰ ਤਾਂ ਕੀ ਦੇਣਾ, ਬੰਦਾ ਬੰਦੇ ਨੂੰ ਦਬਾ ਲਈ ਇੱਥੇ ਧੂ ਕਰ ਦਿੰਦੇ ਨੇ ਫੜ ਕੇ, ਕਿੰਨੀ ਵਾਰ ਤੁਹਾਨੂੰ ਜਿਹੜਾ ਆਪਾਂ ਸੁਣਾਈਆਂ ਗੱਲਾਂ, ਚੰਗਾ ਭਲਾ ਕੋਹਨੂੰ ਚੱਲਦਾ ਹੁੰਦਾ, ਤੁਰੇ ਜਾਂਦੇ ਖੀਸੇ ਚ ਸਿੱਧ ਜਾਂਦੇ ਨੇ ਰਾਇ ਚ, ਗਰ ਗਰ ਹੁੰਦੀ ਆ, ਕਹਿੰਦਾ ਬੰਦਾ ਚੰਗਾ ਭਲਾ ਲੰਘਿਆ, ਕੋਹਨੂੰ ਨੂੰ ਕੀ ਹੋ ਗਿਆ, ਕਹਿੰਦਾ ਦੇਖ ਤਾਂ ਨੀਵੀਂ ਪਾ ਕੇ ਜਾਨੂੰ ਤਾਂ ਜੜਾਕੇ ਪੈ ਜਾਂਦੇ ਨੇ, ਚੱਕਲੋ ਚੱਕਲੋ ਹੋ ਜਾਂਦੀ ਆ, ਫਿਰ ਬਹੁਤ ਔਖਾ ਹੈ, ਜਿੱਤਾਂ ਦੇ ਨੇੜੇ ਆ ਕੇ ਮਾੜੇ ਬੰਦੇ ਸਾਰੇ ਗਰੁੱਪ ਨੂੰ ਹਰਾ ਦਿੰਦੇ ਆ, ਸਿਰੇ ਲੱਗੀ ਹੋਈ ਗੱਲ, ਦਸੌਂਟੇ ਕੱਟੇ ਹੋਏ, ਜਦ ਨੂੰ ਕਾੜ ਕੇ ਦੁੱਧ ਪੀਣ ਦਾ ਸਮਾਂ ਹੁੰਦਾ ਕੇਸਰ ਵਾਲਾ, ਜਦ ਨੂੰ ਛਿੱਦੀਆਂ ਸਿੜ ਜਾਂਦੇ ਤੁਰੇ ਜਾਂਦੇ ਲੱਸੀ ਦੀਆਂ, ਤੇ ਦੁੱਧ ਪਾੜ ਦਿੰਦੇ, ਕੀ ਕੀ ਸੁਣਾਈਏ ਤੁਹਾਨੂੰ ਗੱਲਾਂ, ਤੇ ਪਰ ਤੁਰਦੇ ਆ ਆਪਾਂ ਆਪਣੇ ਕੰਮ ਵੱਲ ਵਾਲੇ ਪਾਸੇ ਨੂੰ, ਜਿਹੜੀ ਗੱਲ ਕਰਨੀ ਆ, ਕੱਲ ਜਿਹੜੀ ਵੀਡੀਓ ਆਨ ਏਅਰ ਆ ਕੇ ਦੱਸ ਕੇ ਬਾਈ ਜੀ ਬਰਾੜ ਉਹਨਾਂ ਨੇ ਭੇਜੀ, ਪਹਿਲੀ ਤਾਂ ਮਾਫ਼ੀ ਚਾਹੁੰਦਾ ਕਿ ਬਾਹਰ ਹੋਣ ਕਰਕੇ ਮੋਟਰਸਾਈਕਲਾਂ ਤੇ ਜਾ ਗਏ ਸੀ, ਮੈਂ ਉਸ ਚੀਜ਼ ਤੋਂ ਵਿੱਚ ਪਿਛਲੇ ਈਵਨ 2 ਦਿਨਾਂ ਚ ਆ ਕੇ ਵੀ ਉਹਦੀ ਗੱਲ ਨਾ ਕੀਤੀ, ਉਹ ਟ੍ਰੈਜਿਕ ਹੈ, ਉਹ ਦੁੱਖ ਕਿਉਂ ਦਿੱਤਾ ਹੈ, ਮਾਵਾਂ ਸਾਡੀਆਂ ਬੈਠੀਆਂ ਪਾਰਕ ਦੇ ਵਿੱਚ, ਕੁਰਸੀਆਂ ਉਹਨਾਂ ਨੇ ਡਾਹੀਆਂ ਨੇ, ਪੁੱਤਿਆਂ ਨੂੰ ਖੜਾਉਣ ਲੈ ਕੇ ਚੱਲੀਆਂ ਨੇ, ਤੇ ਧਰੋਹਰ ਨੇ ਸਾਡੇ ਘਰ ਦੀ, ਉਹ ਦੂਜੀ ਪੀੜ੍ਹੀ ਪਾਲ ਰਹੀਆਂ ਨੇ, ਧੀ ਪੁੱਤ ਕਮਾਉਣ ਗਏ ਹੋਏ, ਉਹਨਾਂ ਨੂੰ ਦੋ ਜੀ ਜਿਹੜੇ ਮੀਆਂ ਬੀਵੀ ਨੇ ਉੱਥੇ ਕੁੱਤਾ ਫੇਰਨ ਆਉਂਦੇ ਨੇ, ਸਾਰੀ ਮੈਂ ਵੀਡੀਓ ਵੇਖੀ, ਭੋਰਾ ਭਰ ਜਵਾਕ ਦੱਸਦਾ ਵੀ ਕੀ ਕੀਤਾ ਉਹਨਾਂ ਨੇ, ਮੇਰੀ ਸਾਡੀਆਂ ਦਾਦੀਆਂ ਨਾਲ ਕੀ ਕੀਤਾ, ਕਾਰ ਵਿੱਚ ਸਿੱਟਦਾ, ਉਹਦੇ ਬਾਅਦ ਫਰਾਈਆਂ ਚੱਕ ਕੇ ਮਾਰਦਾ, ਉਹਦੇ ਬਾਅਦ ਉਹ ਕਹਿੰਦਾ ਗੋ ਬੈਕ ਟੂ ਯੂਅਰ ਕੰਟਰੀ, ਦਿਸ ਇਜ਼ ਨਾਟ ਯੂਅਰ ਕੰਟਰੀ, ਵਸੇ ਹੋਏ ਲੋਕ ਵੈਲਫੇਅਰ ਤੇ ਬੈਠੇ ਸੜੇ ਹੋਏ ਘਰਾਂ ਦੇ ਵਿੱਚ ਮੁਸ਼ਕ ਮਾਰਦੀਆਂ ਬੇਸਮੈਂਟਾਂ ਚ ਬੈਠੇ ਸਾਨੂੰ ਅਕਲਾਂ ਦੇਣਗੇ ਆ ਕੇ, ਕਿਉਂਕਿ ਕੁਛ ਕੁਛ ਹੀ ਗਿਣਤੀ ਹੈ ਇਹ ਜਿਹੜਾ ਹੈ ਜੀ, ਇਹਨਾਂ ਦੀ ਸ਼ਕਲ ਜਿਹੜੀ ਬਸਰੇ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ ਪੁੱਠੇ ਨੇ, ਬਹੁਤ ਚੰਗੇ ਲੋਕ ਨੇ ਇਸ ਦੇਸ਼ ਦੇ ਵਿੱਚ, ਉਹ ਇਮੀਗ੍ਰੈਂਟਸ ਨੇ, ਅਸੀਂ ਵੀ ਇਮੀਗ੍ਰੈਂਟ ਹਾਂ, ਕੌਣ ਉਂਗਲ ਕਰੂਗਾ, ਸਾਡੇ ਕੋਲ ਬਰਾਬਰ ਸਿਟੀਜ਼ਨ ਹੈ, ਅਸੀਂ ਆ ਸ਼ਹਿਰ ਸਰੀਦ ਚਲਾਉਣ ਵਾਲੇ, ਅਸੀਂ 90% ਅਸੀਂ ਟੈਕਸ ਪੇਅਰ ਹਾਂ, 70% ਸਾਡੀਆਂ ਜਾਇਦਾਦਾਂ ਨੇ, ਮੈਂ ਇਹ ਨਹੀਂ ਕਹਿ ਰਿਹਾ ਵੀ ਸਾਡਾ ਅਧਿਕਾਰ ਹੋ ਗਿਆ, ਮੈਂ ਜਾਣੀ ਇਹ ਡੈਮੋਗ੍ਰਾਫਿਕ ਦੱਸ, ਤੇ ਉਹਨਾਂ ਦੇ ਵਿੱਚ ਇਹ ਗੱਲ ਆਈ ਕਿਵੇਂ ਵੀ ਉਹ ਮਾਵਾਂ ਸਾਡੀਆਂ ਬੈਠੀਆਂ ਕੁਰਸੀਆਂ ਤੇ, ਉਹ ਤਾਂ ਜੇ ਨਾ ਵੀਡੀਓ ਬਣਦੀ ਹੁਣ ਉਹਨਾਂ ਦੀ ਤਰਫਦਾਰੀ ਜੀ, ਉਹਨਾਂ ਦੀਆਂ ਨੌਕਰੀਆਂ ਤੇ ਜਲ ਗਏ, ਖੂਹ ਚ ਜਾਣ ਨੌਕਰੀਆਂ, ਜੇ ਕਿਸੇ ਨੂੰ ਆਪਣੇ ਮਾਂ ਪਿਓ ਦੀ ਇੱਜ਼ਤ ਤੇ ਮਾਂ ਪਿਓ ਦਾ ਸਤਿਕਾਰ ਹੈ ਨੀ ਕਿਤੇ, ਸਾਰਿਆਂ ਨੂੰ ਨੀ, ਸਾਰਿਆਂ ਨੂੰ, ਹਰ ਇੱਕ ਨੀ ਹੈ, ਜੇ ਕਿਸੇ ਦੇ ਮਾਪੇ ਕਿਸੇ ਦੇ ਘਰ ਚ ਰੁੜਦੇ ਨੇ, ਇਹਦਾ ਇਹ ਨੀ ਮਤਲਬ ਸਾਰਿਆਂ ਦੇ ਰੁੜਦੇ ਨੇ, ਕਿਉਂ ਕਹਿਣ ਬਈ, ਉਹ ਕਾਹਦੇ ਲਈ ਕਹੇ, ਬੰਦਾ ਕਿਉਂ ਕਹੇ, ਅਸੀਂ ਕਿਸੇ ਨੂੰ ਕਹਿੰਦੇ ਹਾਂ ਤੁਰੇ ਜਾਂਦੇ ਨੂੰ ਬਈ ਯੂ ਗੋ ਬੈਕ ਟੂ ਯੂਅਰ ਕੰਟਰੀ, ਕਿੱਥੋਂ ਆਇਆ, ਆਇਰਲੈਂਡ ਤੋਂ ਤੇਰੇ ਮਾਪੇ ਆਏ ਸੀ, ਜਾਂ ਤੇਰੇ ਫਰਾਂਸ ਤੋਂ ਆਏ ਸੀ, ਜਾਂ ਤੇਰੇ ਇੰਗਲੈਂਡ ਤੋਂ ਆਏ ਸੀ, ਜਾਓ ਵਾਪਸ, ਦਿਸ ਇਜ਼ ਅਵਰ ਕੰਟਰੀ, ਕਹਿੰਦੇ ਆ, ਕਦੇ ਨੀ ਕਹਿੰਦੇ ਕਿਸੇ ਨੂੰ, ਸਿਰਫ ਰੰਗ ਕਰਕੇ ਕੰਟਰੀ ਦੇ ਮਾਲਕ ਹੋ ਤੁਸੀਂ,
क्यों नहीं ये ते वधिया जिहड़े टफर ला हुण तक किन्नी क वार दा नस्लवाद ते किन्ने क केस होणे ने बई तुरे जांदे छोकरे जांदे इक केयर टेकर नूं मार गए 20 साल पहला ते हले किन्ना क चिर कम्यूनिटी ने देखना जदे बिचों उठ के कांगेयारी दूजे नाल खड़े नहीं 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 फिर उन्होंने करके सारे असं कहने भी नहीं असि जे साडा माड़ा कोई करता असि ओनू माड़ा कहने भी तू नहीं यह कर सकना भी सेवा करिए असि लंगर लाइए असि प्रसादे छकाइए कायनात का ख्याल रखिए बजुर्ग साडे धालीवाल वर्गे बुलेवर साफ करते फिर 72 ते कदे 76 ते खूंडी चक्की 70 साल की उम्र से की भारदे साडे तो होर बई दसवंध असी करते टैक्स पेयर असी रवि सिंह खालसा साडा दुनिया के साडा अंबैसडर बनया फिर लखा ही डॉलर असी खीसियां चो दिने आ 10-10 गुरुद्वारा साहब के जिहड़ा मर्जी प्रसादा छक जाए पैक्ड फूड लै जाए ठंड के बिस्तरियां च सौ जाए चक के तो असी घरे पाने बंद कि बैक कंट्री क्यों बंदा चाहे क्यों सुनेहा जाए क्यों सोचनी दे गल हो कोई जड़ा सड़क पर बैठा है जड़ा नशे च है उन्हों किसने कहा जाके गो बैक टू योर कंट्री जरा मतलब चिट्टे रंग ते नीलिया अखां करके देश है थोड़ा की सुनेहा जाऊगा है कि क्यों एक भोरा भर जवाक जड़ा है छोटी जी जान वह दस रहा भी क्यों मेरी मेरी ग्रैंड मदर इन्हें क्यों कहा वह इतने का बॉर्न जवाक होना सिटीजन असी बन गए 3 साल बाद आके यदा मतलब फिर कितना कितने कोई सुल बिल हैगी है जी गल हों हर तीजे दिन एक सड़ी जी बनैन पा के एक कैम लूस खड़ा करी जाता सिंह नू यू गो बैक टू योर कंट्री जे गल हथा मारिया फिर कहने हाथ चक्या फिर चार्जेस लगन गए कम्यूनिटी लिए इस रैशनल होना कट्टर होना कभी कुछ रैशनल होना कट्टर होना पर कम्यूनिटी लिए खड़ना इस तरह ही बोलना चाहिए सारे अपने लिए खड़ते हैं इतने कांगेयारी उठ के उन्होंने खड़ जाती है कोई केस हो अपने छड़ के दूजे नाल बीमारी हुई हुई है क्योंकि स्वाद लैना बस स्वाद लैना सिर दो भेली बिच लड़ी जान बस ना आनंद लाओ अपना बस खड़क दे दूध जिदन मौरा ते अपने पैंदियां ने फिर पता लगता भी की नस्लवाद का दैंत क्यों ना गल होवे दूना जोर ला के जे उत्थे 60% वाले ने बढ़ना किसी जगह से साडिआं नूं 80% ते जाना पैंदा तां वड़दे आ विच जाके भी जे हुण उहनां दे कोल कोई सिस्टम ही है नहीं जिहदे च तुहानूं इगनोर किया जाए ओवर क्वालिफाइड हो तुसीं इसे देश दे विच इसे शहर दे विच पुरखे साडे इत्थों तुर के पगडंडियां ते उपर जांदे हुंदे सी मेन स्ट्रीट तों कुछ लैण कह के जांदे सी आ राह चले आके देख जो सानू जे ना मुड़े राह च पए हुंदे सी मार मार के घसुन दाड़ा कढ़ियां पईआं हुंदियां सी पग्गां लाहीआं पईआं हुंदियां सी इत्थे ही वसण वाले लोग दसदे आ जिहड़े हाल ही रहे आ तकड़े हुंदे सी जिहड़े नस्लवाद दे बंदे सी उह घेर लैंदे इक दो नूं ये तो जेड़ा पिछलिया कू कलैक्स कलैन वाले इतने बर तोड़ते नहीं रहे शीशे कट्ठे होके बेसबाल बैट लैके बहते नहीं रहे आ 20-25 साल इन्नी हरेबाई आ गई सब कुछ भुल गए क्यों कोई कहे साडे बजुर्गों क्यों पार्क साड़ी असी पार्क की फीस दें स्कूलों की फीस दें साडे जवाक लोकल नेबरहुड च नहीं भी पढ़ते ता भी 20-20 साल हो गए टैक्स दें क्यों कहे कोई कितों आवे आ गया थॉट्स आए कितों भी इन्हों का यह देश नहीं साडा यह देश आ करके साडे नालों वधिया घर वधिया रहन बहन वधिया रिश्त पुश्त वधिया टैक्स पेयर मतलब तुहाडा रंग चिट्टा करके तुसी देश दे मालक हो देश ते पहरा क्यों नहीं दिते नौकरी की चाहे 10 जीआं दी घरदिआं दी नौकरी जावे जिन्हें गलत किया तो उन्हूं सजा मिलनी चाहिए जे उथे जिहड़ी जगह ते इहो जिहा बंदा जिहड़ा एक बैठिया मावां नूं साडे नूं कहिंदा जे उह किते सुपरवाइजर होवे ते थल्ले साडे बंदे काम करदे हुंदे की हशर करदा होऊ उहदा
हर एक गवर्नमेंट ऑफिस के जिदा जद जो साम के खिलाफ का जोर भरता सह नक च कर दिता है। घर वालों पुछ के देखो की हाल होया है, की इंस्पैक्टर केड़े की करके जाते हैं। एक इंस्पैक्टर उही घर पास करता, एक दूजा आ जाता है, वह कहना ना ना तू मेरे होंगे तेरा घर किवें पास हो जाए। ग्रुप बनाई बैठते हैं व्हाट्सएप से, आने वाले दिनों दसनगे कि मुश्किल। रिप्रजेंटेशन साड़ी जी ट्रू रिप्रजेंटेशन आ, जे साडा कोई एग्जीक्यूशन एग्जैक्टिव पोस्ट से कोई बंदा बैठा है तो फिर जे उन्हें साड़ी उत्थे गल नहीं करती, तुसीं कादे लई कानून बना के भेजना, फिर फड़ो फाहा। हाँ कट हो गया साध की भूरी ते कट हो गया, उत्थे रौला पा दो बस, उत्थे खड़ग पा के हवाई नहीं शर्टा। हाँ दिस इज बैड, दिस इज बैड। ये नहीं हो सकता, यह देश ए लैंड ऑफ इमीग्रेंट्स है, जब वर्दियां ने उधर तुम है नहीं, उत्थे उत्थे कह नहीं होना जाके जिथे थोड़ी जगह होगी, नहीं कह सकते। अगले ने कहना बह जा कर बैग गल तो ला दे दफ्तर कर खाली, फिर ऊ लत्तां कंपनियां ने। ये गल शुरुआत क्यों होंगी है, मेरे कहने का मतलब यह है बसा दे आले दुआले क्यों कोई बुसया हुआ बंदा साढ़े सत्कारित बजुर्गों को कहे या सानू कहे तुम बैक टू गो बैक टू योर कंट्री, केड़ी कंट्री, इहदी कंट्री। केड़ी कमी है जिहड़ी जिहड़ी मतलब एक भी रंग पूरा यही कमी है, या सिरां ते दस्तारा ने दाड़े ने मूंह ते वह कमी है। साडा आस विच असीं जिहड़े तड़ जांदे आ उन्हें इन्हें कानून कहना है, फिर ऐ तां गलत है गल, उन्हें नौकरी चले जाए, नौकरी तुसीं दे दिओ घरों रोटी के पैसे उन्हां नूं, जे दाला प्यार है उन्हां नाल, गलत क्यों करे बंदा, क्यों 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 तुसीं जां असीं नहीं गलत कहिंदे किसे नूं। मतलब 100 साल पहला साडी कम्यूनिटी आ गई, 150 साल पहला आ गई होऊ, आए कित्थों ने, यूरोप तों आए ने, धारवी बन के आए ते उन्हां नूं ओ ओ मतलब ये इत्थे दे बसिंदे हो गए, ओ असीं है जी। एक दुक्का ही घटनावां होण चाहे, मैं मानता 90% लोग चंगे ने, पर एक दुक्का भी क्यों होण, कादे लई होण। साडा कोई बंदा कदे किसे ने साडे बंदे ने किसे ना रेसिज़म कीता, कोई किसे नूं कहा होवे चल हुण कम्म ते सौ गल हो गई होवे, कोई कहे किसे नूं कहा गो बैक टू योर कंट्री, दसे कोई एक भी घटना होई होवे। लाइन नंबर 1 मिस्टर सिंह। हां जी सत श्री अकाल भाई जी। ਰਾਈਟ ਫੇਰ ਜਿੱਦਾਂ ਉਹ ਇੱਕ ਵਾਰੀ ਟਰੱਕ ਡਰਾਈਵਰ ਨੂੰ ਗੋਰੇ ਨੇ ਇੱਥੇ ਪੁਸ਼ ਕੀਤਾ, ਮੈਂ ਸੁਣਿਆ ਉਹਨੂੰ ਧੱਕਾ ਮਾਰਿਆ, ਉਹਦੀ ਵਿਚਾਰੇ ਦੀ ਪੱਗ ਲੈ ਕੇ ਡਿੱਗ ਪਈ ਪੁੰਜੇ, ਕਿਉਂਕਿ ਉਹਨੇ ਜ਼ੋਰ ਦੇਣੀ ਧੱਕਾ ਮਾਰਿਆ ਹੋਊਗਾ, ਉਹਨੂੰ ਪੁਲਿਸ ਵਾਲਿਆਂ ਨੇ ਅਰੈਸਟ ਨਹੀਂ ਕੀਤਾ, ਉਹਨੂੰ ਕਹਿੰਦੇ ਸਸਕੈਚਵਨ ਤੋਂ ਤੈਨੂੰ ਇੱਥੇ ਆਉਣਾ ਪਊਗਾ, ਉੱਤੋਂ ਦੀ ਉਹਨੂੰ ਡਰਾਬੇ ਦਿੰਦੇ ਆ, ਉਹਨੂੰ ਸਸਕੈਚਵਨ ਤੋਂ ਇੱਥੇ ਨਹੀਂ ਆਉਣਾ ਪੈਣਾ, ਵੀਡੀਓ ਕਾਲ ਵੀ ਹੋ ਜਾਂਦੀ ਹੈ, ਕਾਨਫਰੰਸ ਕਾਲ, ਉਹ ਵੀਡੀਓ ਕਾਲ ਕਰ ਸਕਦੇ ਸੀਗੇ, ਪਰ ਪੁਲਿਸ ਵਾਲਿਆਂ ਨੇ ਗੋਰੇ ਦੀ ਸਾਈਡ ਲਈ, ਉਹਨੂੰ ਗੋਰੇ ਨੂੰ ਅਰੈਸਟ ਨਹੀਂ ਕੀਤਾ, ਉਹਨਾਂ ਨੇ ਉਹਨੂੰ ਚਾਰਜ ਨਹੀਂ ਲਾਏ। ਦੂਜੇ ਨੰਬਰ ਤੇ ਆਹ ਗੋਰਾ ਗੋਰੀ ਨੂੰ ਨਹੀਂ ਚਾਰਜ ਲਾਏ, ਗੋਰਾ ਗੋਰੀ ਨੂੰ ਕਹਿੰਦੇ ਉਹ ਬੈਡ ਮੂਡ ਚ ਸੀਗੇ। ਅੱਛਾ ਤੇ ਜੇ ਪੰਜਾਬੀ ਬੈਡ ਮੂਡ ਚ ਬੁੜੀਆਂ ਆ ਜਾਂਦੀਆਂ ਤੇ ਕਿਰਪਾਨ ਕੱਢ ਕੇ ਮਾਰਦੀਆਂ ਉਹਨਾਂ ਦੇ, ਫੇਰ ਉਹਨਾਂ ਦਾ ਬੈਡ ਮੂਡ ਕਿੱਥੇ ਜਾਂਦਾ, ਫਿਰ ਉਹ ਵੀ ਬੈਡ ਮੂਡ ਚ ਹੋ ਸਕਦੀਆਂ ਸੀਗੀਆਂ। ਰਾਈਟ, ਉਹਨਾਂ ਨੇ ਬੱਚਿਆਂ ਨੂੰ ਅਬਿਊਜ਼ ਕੀਤਾ, ਲੇਡੀਜ਼ ਨੂੰ ਅਬਿਊਜ਼ ਕੀਤਾ, ਉਤੋਂ ਪੁਲਿਸ ਵਾਲਿਆਂ ਨੇ ਉਹਨਾਂ ਦੀ ਗੋਰਾ ਗੋਰੀ ਦੀ ਸਾਈਡ ਲਈ ਆ। ਦਿਸ ਇਜ਼ ਨਾਟ ਰਾਈਟ ਕਿ ਸਾਡੇ ਲੋਕਾਂ ਨੂੰ ਕੋਈ ਅਬਿਊਜ਼ ਕਰੇ, ਕਿਉਂਕਿ ਬਜ਼ੁਰਗ ਆ ਉਹ ਪਾਰਕ ਜਾ ਸਕਦੇ ਆ ਬੱਚਿਆਂ ਨੂੰ ਲੈ ਕੇ। ਰਾਈਟ, ਬਿਲਕੁਲ, ਇਹ ਜਿਹੜੇ ਗੋਰੇ ਆ ਨਾ ਜਾਣ ਕੇ ਕਈ ਵਾਰੀ ਕੁੱਤਿਆਂ ਨੂੰ ਵੀ ਮਗਰ ਪਾ ਦਿੰਦੇ ਆਪਣੇ ਬਜ਼ੁਰਗਾਂ ਦੇ, ਉੱਥੇ ਜਾਣ ਕੇ ਕਹਿ ਦਿੰਦੇ ਕੁੱਤੇ ਨੂੰ ਵੀ ਤੂੰ ਚੇਸ ਕਰ, ਉਹਨੂੰ ਕੁਛ ਕਹਿੰਦੇ ਨੀ, ਫਿਰ ਆਪਣੇ ਲੋਕਾਂ ਨੇ ਤਾਂ ਭੱਜਣਾ ਹੀ ਹੁੰਦਾ ਉੱਥੋਂ। ਆਈ ਆਲਸੋ ਨੋਟਿਸ ਦੈਟ ਇਨ ਮਾਈ ਲਾਈਫ ਬਿਫੋਰ ਕਿ ਜਾਣ ਬੁੱਝ ਕੇ ਉਹਨਾਂ ਨੇ ਬੁੜੀਆਂ ਮਗਰ ਕੁੱਤਾ ਪਾ ਦਿੱਤਾ ਤੇ ਉਹਨਾਂ ਨੇ ਵਿਚਾਰੀਆਂ ਨੇ ਮੇਰੀ ਕਾਰ ਦੇ ਥੱਲੇ ਆ ਜਾਣਾ ਸੀਗਾ ਤੇ ਭੱਜੀਆਂ ਨੇ, ਉਹਨੇ ਜਾਣ ਕੇ ਪਾਇਆ। ਲਾਈਕ ਉਹ ਸਟਾਪ ਵੀ ਕਰ ਸਕਦਾ ਸੀ ਕੁੱਤੇ ਨੂੰ, ਆਪਾਂ ਸਟਾਪ ਕਰਦੇ ਹਾਂ ਜਾਂ ਲੀਸ ਤੇ ਹੁੰਦਾ। ਰਾਈਟ, ਇਹ ਗੋਰੇ ਲੋਕ ਆ ਜਿਹੜੇ ਸਾਡੇ ਲੋਕਾਂ ਨੂੰ ਨਹੀਂ ਲਾਈਕ ਕਰਦੇ,
ਕਰਦੇ ਤੇ ਆਪੇ ਕੰਮ ਨਹੀਂ ਕਰਦੇ ਹੈਗੇ ਰਾਈਟ ਬਟ ਥਿੰਗ ਜਿਹੜੇ ਪੁਲਿਸ ਵਾਲੇ ਆ ਪੁਲਿਸ ਵਾਲਿਆਂ ਨੇ ਨਾ ਤਾਂ ਜਿਹਨੇ ਟਰੱਕ ਡਰਾਈਵਰ ਨੂੰ ਧੱਕਾ ਮਾਰਿਆ ਉਹਨੂੰ ਬੰਦੇ ਨੂੰ ਚਾਰਜ ਲਾਇਆ ਕੋਈ ਕਿ ਉਹਨੂੰ ਚਾਰਜ ਲਾਉਣਾ ਚਾਹੀਦਾ ਸੀ ਅਰੈਸਟ ਕਰਨਾ ਚਾਹੀਦਾ ਸੀ ਰਾਈਟ ਫਿਰ ਗੋਰਾ ਗੋਰੀ ਨੂੰ ਕੋਈ ਚਾਰਜ ਨਹੀਂ ਲਾਇਆ ਹੈਗਾ ਦਿਸ ਇਜ਼ ਨਾਟ ਰਾਈਟ ਇਹ ਪੁਲਿਸ ਵਾਲੇ ਕੀ ਸੋਚਦੇ ਆ ਇੱਕ ਪੁਲਿਸ ਵਾਲਾ ਐਕਚੁਅਲੀ ਮੈਨੂੰ ਚਾਰ ਦਿਨ ਪਹਿਲਾਂ ਟੱਕਰਿਆ ਇੱਥੇ ਬਾਹਰ ਉਹ ਸੇਵਨ ਫੂਡ ਦੇ ਮੂਹਰੇ ਤੁਰਿਆ ਜਾਂਦਾ ਸੀ ਮੈਂ ਉਹਨੂੰ ਪੁੱਛਿਆ ਕੁਆਸਚਨ ਮੈਂ ਕਿਹਾ ਆਹਾ ਦੋ ਚੀਜ਼ਾਂ ਹੋਈਆਂ ਦੋ ਚੀਜ਼ਾਂ ਦੇ ਵਿੱਚ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ ਸੀ ਉਹ ਕਹਿੰਦਾ ਬਿਲਕੁਲ ਉਹਨਾਂ ਉਹ ਮੈਕਸੀਕਨ ਦਾ ਸੀਗਾ ਤੇ ਉਹਨੂੰ ਮੈਂ ਕੁਆਸਚਨ ਕੀਤੇ ਵੀ ਇੱਕ ਪਾਸੇ ਟਰੱਕ ਵਾਲੇ ਨੂੰ ਧੱਕਾ ਮਾਰਿਆ ਉਹਨੂੰ ਉਹ ਕਹਿੰਦਾ ਵੀਡੀਓ ਕਾਨਫਰੰਸ ਕਾਲ ਹੋ ਸਕਦੀ ਸੀ ਜ਼ਰੂਰੀ ਨਹੀਂ ਵੀ ਸਸਕਾਚੋਨ ਤੋਂ ਬੰਦੇ ਨੇ ਆਉਣਾ ਮੈਂ ਕਿਹਾ ਦੂਜੇ ਪਾਸੇ ਆਹਾ ਪਿਛਲੇ ਵੈਂਸਡੇ ਦੀ ਗੱਲ ਹੈ ਕਿ ਇਹ ਹੋ ਗਿਆ ਉਹ ਕਹਿੰਦਾ ਵੀ ਗੋਰਾ ਗੋਰੀ ਨੂੰ ਵੀ ਚਾਰਜ ਲੱਗਣਾ ਚਾਹੀਦਾ ਸੀਗਾ ਸੋ ਫਿਰ ਪੁਲਿਸ ਵਾਲੇ ਵੀ ਤਾਂ ਗਲਤ ਹੈਗੇ ਜਦੋਂ ਇਹੋ ਜਿਹੇ ਥਾਂ ਤੇ ਅਰੈਸਟ ਨਹੀਂ ਕਰਦੇ ਕਿਸੇ ਨੂੰ ਤੇ ਫਿਰ ਉਹ ਜ਼ਿਆਦਾ ਚਾਂਬਲਦੇ ਆ ਰਾਈਟ ਯੂ ਨੋ ਵਾਟ ਆਈ ਮੀਨ ਬਿਲਕੁਲ ਠੀਕ ਯਾ ਦਿਸ ਇਜ਼ ਨਾਟ ਰਾਈਟ ਪੁਲਿਸ ਵਾਲਿਆਂ ਨੇ ਜਿਹੜਾ ਸਟੈਪ ਸੀਗਾ ਉਹ ਸਹੀ ਨਹੀਂ ਲਿਆ ਉਹਨਾਂ ਨੇ ਆਪਣੀ ਜੌਬ ਨੂੰ ਪ੍ਰੋਪਰਲੀ ਨਹੀਂ ਕੀਤਾ ਆ ਟੈਕਟ ਵਾਲਿਆਂ ਨੂੰ ਦੇ ਮਗਰ ਪੈਣਾ ਤੇ ਸਪੀਡਿੰਗ ਵਾਲਿਆਂ ਦੇ ਮਗਰ ਪੈਣਾ ਦਿਸ ਇਜ਼ ਨਾਟ ਰਾਈਟ ਜਿਹੜੀ ਕ੍ਰਾਈਮ ਹੋ ਰਿਹਾ ਉਹਨੂੰ ਸਟਾਪ ਨਹੀਂ ਕਰ ਰਹੇ ਸੈਮ ਜੀ ਲਾਈਨ ਨੰਬਰ 3 ਗਿੱਲ ਸਾਹਿਬ ਪੁਲਿਸ ਵਾਲਿਆਂ ਦਾ ਤਾਂ ਜੋ ਹੈ ਜੋ ਉਹਨਾਂ ਨੇ ਕੀਤਾ ਇਹ ਤੋਂ ਵੱਡਾ ਮਿਹਨਤੀ ਮੀਡੀਆ ਨੇ ਜਿਹੜਾ ਲੋਕਾਂ ਦੇ ਸਾਹਮਣੇ ਪੇਸ਼ ਕੀਤੀ ਗੱਲ ਉਹ ਕੁਛ ਅਜਿਹੀ ਕੀਤੀ ਤੇ ਕੁਛ ਗ੍ਰੈਂਡ ਮਾਂ ਜੇਲਡ ਐਟ ਬਾਏ ਅ ਕਪਲ ਜਿਹੜੇ ਬੈਡ ਫੂਡ ਸੀ ਤੇ ਅਕਿਊਜ਼ ਉਹ ਕਰ ਰਹੇ ਸੀ ਵੀ ਉਹ ਲਿਟਰਿੰਗ ਕਰ ਰਹੀਆਂ ਸੀ ਸੋ ਐਕਚੁਅਲੀ ਟੈਕਨੀਕਲੀ ਜੇ ਅਗਰ ਇਹਨੂੰ ਦੇਖਿਆ ਜਾਵੇ ਵੀ ਇੱਕ ਬੰਦਾ ਜੀ ਉੱਥੇ ਗੰਦ ਪਾ ਰਿਹਾ ਸੀ ਇਸ ਲਈ ਉਹਨੂੰ ਗੁੱਸਾ ਆ ਗਿਆ ਕਪਲ ਨੂੰ ਤੇ ਉੱਥੇ ਹੈਲਪ ਕੀਤਾ ਉਹਨਾਂ ਨੇ ਤੁਸੀਂ ਦੇਖੋ ਇਹ ਇੱਕ ਟੈਕਨੀਕ ਆ ਜਿਹਦੇ ਨਾਲ ਉਹਨਾਂ ਨੂੰ ਉਹ ਠੀਕ ਦਰਸਾ ਗਿਆ ਇਹਦੇ ਵਿੱਚ ਸੋ ਅਜਿਹਾ ਹਾਲ ਆ ਮੈਨੂੰ ਲੱਗਦਾ ਵੱਡੀ ਪਿਕਚਰ ਅਗਰ ਨਾ ਦੇਖੀ ਗਈ ਹੈ ਨਾ ਹਰ ਇੱਕ ਬੰਦੇ ਨੇ ਵੀ ਇਹ ਜਿਹੜਾ ਫੁੱਲਾਂ ਦਾ ਗਲਦਸਤਾ ਗਲਦਸਤਾ ਅਸੀਂ ਕਹਿੰਦੇ ਹਾਂ ਫੁੱਲਾਂ ਦਾ ਤਾਂ ਫੁੱਲ ਮਿਲਣੇ ਆ ਅਗਰ ਕੰਡੇ ਸ਼ੁਰੂ ਹੋਏ ਕੰਡੇ ਤਾਂ ਹਰ ਇੱਕ ਦੇ ਤੁਸੀਂ ਦੇਖੋ ਆਹ ਨਿੱਕੀ ਜਿਹੀ ਗੱਲ ਨੇ ਸਾਨੂੰ ਸਾਰਾ ਕਿੰਨਾ ਗੁੱਸਾ ਆਇਆ ਸਾਡੇ ਮਨ ਚ ਗੁੱਸਾ ਸਾਡੇ ਕਈ ਜਿਹੜੇ ਹੁਣ ਥੋੜੇ ਜਿਹਾ ਗਰਮ ਹੈਟ ਆ ਅਗਰ ਕੋਈ ਅਜਿਹਾ ਗੋਰਾ ਕਰਦਾ ਦੇਖ ਲਿਆ ਉਹਨੂੰ ਗਿੱਲ ਕਰਨਗੇ ਗੱਲ ਵੱਧਦੀ ਕਿ ਨਹੀਂ ਇਹਦੇ ਨਾਲ ਸੋ ਇਹ ਚ ਪੁਲਿਸ ਦਾ ਰੋਲ ਤੇ ਮੀਡੀਆ ਦਾ ਰੋਲ ਮੈਨੂੰ ਦੋਨਾਂ ਦਾ ਹੀ ਮਾੜਾ ਲੱਗਿਆ ਇਹ ਇੱਕ ਸਪੈਸ਼ਲੀ ਸੀਬੀਸੀ ਵਾਲਿਆਂ ਤੋਂ ਪੁੱਛਣ ਵਾਲਾ ਬਣਦਾ ਸੀ ਵੀ ਇਹ ਜਿਹੜਾ ਬਾਅਦ ਵਿੱਚ ਤੁਸੀਂ ਇਹ ਪੁਆਇੰਟ ਦੱਸ ਰਹੇ ਵੀ ਉਹ ਲਿਟਰਿੰਗ ਕਰ ਰਿਹਾ ਸੀ ਇਸ ਲਈ ਹੈਲ ਕੀਤਾ ਇਹ ਬਿਲਕੁਲ ਗਲਤ ਕਿਉਂਕਿ ਜਿਹੜੀਆਂ ਗਾਲਾਂ ਜੋ ਮਰਜ਼ੀ ਆ ਐਟਲੀਸਟ ਕਿਸੇ ਦੀ ਗਾਲਾਂ ਤਾਂ ਨੀ ਕੱਢੀਆਂ ਉਹ ਵੀ ਬੱਚੇ ਨਾਲ ਕਮਾਲ ਦੀ ਗੱਲ ਕਈ ਕਹਿਣਾ ਸੀ ਮੀਡੀਆ ਬਿਲਕੁਲ ਉਹਨੂੰ ਦੇਖੋ ਤੁਸੀਂ ਕਮਾਈ ਗਿਆ ਬੇ ਉਹ ਜੀ ਕੂੜਾ ਸਿੱਟ ਰਿਹਾ ਸੀ ਕੂੜਾ ਚੁੱਕ ਕੇ ਉਹਨੇ ਮਾਵਾਂ ਤੇ ਸੁੱਟਿਆ ਮਿਸਟਰ ਸਿੰਘ ਲਾਈਨ ਨੰਬਰ 4 ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ ਹਰਜੀਤ ਸਿੰਘ ਜੀ ਤੁਹਾਡਾ ਸ਼ੋ ਬਹੁਤ ਵਧੀਆ ਟੌਪ ਤੇ ਚੱਲ ਰਿਹਾ ਜੋ ਜੋ ਤੁਸੀਂ ਸੱਚ ਬੋਲ ਰਹੇ ਆ ਨਾ ਕੋਨੇ ਕੋਨੇ ਵਿੱਚ ਸੁਣ ਰਹੇ ਆ ਮੈਂ ਤੁਹਾਨੂੰ ਘਟਨਾ ਇੱਥੇ ਹੀ ਦੱਸਦਾ ਵੈਨਕੂਵਰ ਦੀ 1979 ਦੇ ਵਿੱਚ ਇਸੇ ਤਰ੍ਹਾਂ ਗੋਰੇ ਕਹਿਣ ਲੱਗ ਪਿਆ ਸੀ ਗੋ ਟੂ ਬੈਕ ਕੰਟਰੀ ਗੋ ਟੂ ਬੈਕ ਕੰਟਰੀ ਆਪਣੇ ਨੌਜਵਾਨ ਸਿੰਘ ਇਕੱਠੇ ਹੋ ਕੇ ਮੇਨ ਸੀਟ ਦੇ ਗੋਰੇ ਉਹ ਖੜਕਾਏ ਉਹਨੇ ਫੜ ਕੇ ਬੈਕ ਟੂ ਨੋ ਕੰਟਰੀ ਕਹਿਣੋ ਖੜਕਾਏ ਉਹਦੇ ਟਾਵੇਂ ਟਾਵੇਂ ਸਿੰਘ ਹੁੰਦੇ ਸੀਗੇ ਬਾਹਲੇ ਨੀ ਪੱਗਾਂ ਵਾਲਿਆਂ ਦੇ ਰੋੜੇ ਮਾਰਦੇ ਹੁੰਦੇ ਸੀਗੇ ਮੇਨ ਤੇ ਤਾਂ 51 ਤੇ ਤਿੰਨ ਚਾਰ ਦੁਕਾਨਾਂ ਹੁੰਦੀਆਂ ਸੀਗੀਆਂ ਸਾਰੀਆਂ ਇੱਦਾਂ ਜਿਹੜੇ ਸੱਚਾਈ ਇਹ ਦੱਸ ਰਹੇ ਹਾਂ ਨਾ ਜੇ ਗੰਦ ਪਾਉਂਦੇ ਆ ਚਾਹੇ ਅਸੀਂ ਬਹੁਤ ਇਹਨਾਂ ਦੀ ਨਖੇਤੀ ਕਰਦੇ ਗੋਰੇ ਜਿਹਨਾਂ ਨੇ ਇਹ ਕਿਹਾ ਗੋ ਟੂ ਬੈਕ ਕੰਟਰੀ ਉਹਨਾਂ ਦੀ ਕੰਟਰੀ ਨੀ ਹੈਗੀ ਸਾਰੇ ਬਾਹਰ ਕੰਟਰੀਆਂ ਤੋਂ ਆਏ ਹੋ ਆ ਕੋਈ ਕੰਟਰੀ ਨਹੀਂ ਸਿਸਟਮ ਜਿਹੜਾ ਵਧੀਆ ਚੱਲਦਾ ਉਹਨੂੰ ਵਧੀਆ ਚਲਾਉਣਾ ਚਾਹੀਦਾ ਜੇ ਸਿਸਟਮ ਦੇ ਨਾਲ ਹੀ ਜਿਹੜੇ ਹੁਣ ਸਾਡੇ ਬੰਦੇ ਜਾਂਦੇ ਆ ਇਲੈਕਸ਼ਨਾਂ ਦੇ ਵਿੱਚ ਜਾਂਦੇ ਆ ਕੋਈ ਮੇਅਰ ਬਣਦਾ ਕੌਂਸਲੇਟ ਬਣਦਾ ਉਹ ਕਿਉਂ ਨੀ ਆਵਾਜ਼ ਉਠਾ ਰਹੇ ਮੀਡੀਆ ਨੀ ਕੱਲਾ ਮੀਡੀਆ ਹੀ ਨੀ ਆਪਣਾ ਮੀਡੀਆ ਹੀ ਬੋਲੇ ਚਾਹੇ ਕਿੱਦਾਂ ਤਾਂ ਜੋ ਤੁਹਾਡੀ ਰੈਲੀ ਹੋਈ ਆ ਉਹ ਵੈਰੀ ਗੁੱਡ ਹੋਈ ਆ ਵਧੀਆ ਹੋਈ ਆ ਸਾਰੇ ਬੇਚੂ ਦੇ ਗਏ ਆ ਸਾਰਿਆਂ ਨੇ ਆਵਾਜ਼ ਉਠਾਈ ਆ ਅਸੀਂ ਬਹੁਤ ਨਿਖੇਧੀ ਕਰਦੇ ਏਦਾਂ ਦੇ ਕੰਮ ਨਹੀਂ ਹੋਣੇ ਚਾਹੀਦੇ ਕੰਟਰੀ ਕਿਸੇ ਦੀ ਨੀ ਕੰਟਰੀ ਸਾਰਿਆਂ ਦੀ ਆ ਸਿਸਟਮ ਸਾਰਿਆਂ ਦਾ ਚੱਲਣਾ ਚਾਹੀਦਾ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ ਬਿਲਕੁਲ ਠੀਕ ਹੈ ਅਜਿਤਪਾਲ ਸਿੰਘ ਜੀ ਲਾਈਨ ਨੰਬਰ
इंसिडेंट होया ते उस वेले ट्रूडो साहब होनी संजू बहार थे रोके दिखा दिता तो सब संबरा बच्चियां दिया दिखा फिंगर निकले कि एक दिखा स्टेटमेंट देती होना हाँ होया ते फिर सबका रियाल साहब होनी आ कि दिखा रैली जी शामिल हो गया तो चलो जी असि विरोध कर दिता रैली बहुत बढ़िया हुई गल खत्म असि उस गल की गल की थी हुण जिहड़ी गल आ इत्थे देखण वाली आ इह जिहड़े इदां दे जिहड़े फलर वरते जाणे इह शुरुआत आ वायलेंस वल नूं ते जे हुण इहो जिहा वरतारा वापर रिहा हैगा इहो जिही गल चल रही आ ते कानून जे नहीं हैगे ते फिर जिहड़े साडे राजनीतिक हैगे आ साडे प्राइम मिनिस्टर हैगे आ साडे एम पी एम एल ए प्रधान हैगे आ ते आ टाइम आ हुण जा के ना एक्शन लैण दा कुछ करो तां असीं कहांगे वी हां इह आए सी उत्थे बोले सी इहनी अपनी प्रेजेंस दिखाली आ ਫਿਰ ਮੋਲਾ ਮੋਰਾਂ ਨੂੰ ਪੈਲ ਪਾ ਕੇ ਚਲ ਜਾਣਾ ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੈਗਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਰੱਬ ਸਾਹਿਬ ਫਤਿਹ ਬਿਲਕੁਲ ਜੀ ਹੁਣ ਸਭਾ ਤਿਆਰੀ ਹੈ ਕੁਲਦੀਪ ਸਿੰਘ ਜੀ ਲਾਈਨ ਨੰਬਰ 2 ਦਿਲ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਿੰਘ ਸਾਹਿਬ ਮੈਂ ਕੁਲਦੀਪ ਸਮਰਾ ਬੋਲਦਾ ਜੀ ਸਮਰਾ ਸਾਹਿਬ ਸੌਰੀ ਹਾਂਜੀ ਸਮਰਾ ਸਾਹਿਬ ਹਾਂਜੀ ਨਸਲਵਾਦ ਦਾ ਮਸਲਾ ਚੱਲਦਾ ਸੀ ਮੈਂ ਕਿਹਾ ਵੀ ਇੱਥੇ ਤੇ ਮੇਰਾ ਬੋਲਣਾ ਜ਼ਰੂਰ ਬਣਦਾ ਸੱਜਣ 1980 ਤੋਂ ਪਹਿਲਾਂ ਆਏ ਕੈਨੇਡਾ ਅਸਲ ਨਸਲਵਾਦ ਉਹਨਾਂ ਨੇ ਦੇਖਿਆ ਤੇ 75 ਤੋਂ ਲੈ ਕੇ 79-80 ਤਾਈਂ ਤੇ ਅਸੀਂ ਕੰਮ ਤੋਂ ਬਾਹਰ ਆ ਕੇ ਤੇ ਸੜਕਾਂ ਤੇ ਘੁੰਮਣ ਫਿਰਨ ਵੀ ਬਹੁਤ ਘੱਟ ਜਾਂਦੇ ਸੀ ਕਿਉਂਕਿ ਗੋਰੇ ਥਾਂ ਤਾਂ ਕਰਦੇ ਹੁੰਦੇ ਸੀ ਫਕਨ ਪਾਕੀ ਗੋ ਹੋਮ ਤੇ ਕਸੁੰਨ ਮਾਰਦੇ ਸੀ ਕੁੱਟਦੇ ਸੀ ਤੇ 4 ਸਾਲ ਸਾਨੂੰ ਲਗਾਤਾਰ ਸੰਘਰਸ਼ ਵਿੱਢਣਾ ਪਿਆ ਬੜੀ ਕੀਮਤ ਅਦਾ ਕਰਨੀ ਪਈ ਜਿਹੜੀ ਮੈਂ ਪਰਸਨਲੀ ਕੀਮਤ ਅਦਾ ਕੀਤੀ ਉਹਦਾ ਲੇਖਾ ਹੀ ਕੋਈ ਨੀ ਤੇ ਫਿਰ ਇਹ ਜਾ ਕੇ 79-80 ਦੇ ਵਿੱਚ ਇਹਨੂੰ ਠੱਲ ਪਈ ਤੇ ਜਿਹੜੇ ਬਾਅਦ ਚ ਆਏ ਆ ਉਹ ਤਾਂ ਕਦੇ ਅੰਦਾਜ਼ਾ ਵੀ ਨੀ ਲਾ ਸਕਦੇ ਤੇ ਇੱਥੇ ਨਾਲੋਂ ਟੋਰਾਂਟੋ ਵੱਲ ਬਹੁਤ ਇਦੂ ਵੀ ਜ਼ਿਆਦਾ ਸੀ ਕਿਉਂਕਿ ਇੱਥੇ ਆਪਣੇ ਜਿਹੜੇ ਬੰਦੇ ਆਏ ਸੀ ਉਹ 1918-20 ਦੇ ਆਏ ਸੀ ਤੇ ਥੋੜੇ ਬਹੁਤੇ ਇਹ ਲੋਕੀ ਇੱਥੇ ਵਾਕਫ ਸੀ ਸਾਡੇ ਉੱਥੇ ਇਕਦਮ ਸਾਡੇ ਜੇਲੇ ਆਏ ਤੇ ਲੋਕ ਇਹਨਾਂ ਲੋਕਾਂ ਹੀ ਸਾਨੂੰ ਨਫ਼ਰਤ ਕਰਦੇ ਸੀ ਕੁੱਟਦੇ ਸੀ ਇੱਟਾਂ ਮੱਤਰ ਮਾਰਦੇ ਸੀ ਸੜਕਾਂ ਤੇ ਕਾਰਾਂ ਤੇ ਮਹਾਰਾਜ ਬਹੁਤ ਬਹੁਤ ਦੁੱਖ ਵਾਲਾ ਟਾਈਮ ਦੇਖਿਆ ਤੇ ਇਹ ਓਨਲੀ ਦਾ ਵੀਰਰ ਨੋਜ਼ ਵੇਅਰ ਐਂਡ ਹਾਊ ਮਚ ਸ਼ੂ ਪਿੰਚਰ ਸ਼ੇਕਸਪੀਅਰ ਨੇ ਕਿਹਾ ਸੀ ਮੈਨੂੰ ਪਤਾ ਕਿ ਇਹ ਕਿੰਨਾ ਸੰਘਰਸ਼ ਕਰਨਾ ਪਿਆ ਤੇ ਮੇਰਾ ਪਰਿਵਾਰ ਵੀ ਬਰਬਾਦ ਹੋ ਗਿਆ ਸੀ ਪਰ ਨੀ ਵੇ ਜੋ ਹੁਣ ਠੀਕ ਹੈ ਜੀ ਬਸ ਮੈਂ ਆਪਣਾ ਮੈਂ ਕਿਹਾ ਵੀ ਮੈਂ ਵੀ ਦੱਸ ਦਵਾਂ ਕਿ ਈਵਨ ਜਿਹੜਾ ਅੰਟਾਰੀਓ ਖਾਲਸਾ ਦਰਬਾਰ ਹੈ ਉਹਦਾ ਪ੍ਰਧਾਨ ਹੁੰਦਾ ਸੀ ਪ੍ਰੀਤਮ ਸਿੰਘ ਚੌਹਾਨ ਮੈਨੂੰ ਹੁਣ ਡੇਟ ਨੀ ਯਾਦ 1977 ਚ ਉਹਦਾ ਅਖਬਾਰ ਚ ਬਿਆਨ ਆਇਆ ਸੀ ਮੇਰੇ ਮੁੰਡਿਆਂ ਨੂੰ ਸਕੂਲ ਚ ਕੁੱਟਿਆ ਮੇਰੀ ਟੀਵੀ ਦੀਆਂ ਐਨਕਾਂ ਤੋੜੀਆਂ ਮੇਰੇ ਵੀ ਪੱਥਰ ਮਾਰੇ ਤੇ ਟੋਰਾਂਟੋ ਸਟਾਰ ਚ ਬਿਆਨ ਆਇਆ ਸੀ ਤੇ ਹੁਣ ਸਾਨੂੰ ਫਾਈਟ ਕਰਨਾ ਪੈਣਾ ਤੇ ਠੀਕ ਹੈ ਜੀ ਬੜੀ ਸੰਘਰਸ਼ ਕਰਨਾ ਪਿਆ ਤੇ ਠੀਕ ਹੈ ਹੁਣ ਆ ਜਿਹੜੀ ਆਪਣੀ ਸਾਡੀ ਕਮਿਊਨਿਟੀ ਆ ਫਿਰ ਬਹੁਤ ਸੁਖੀ ਬਸਤੀ ਉਹਦੇ ਮੁਕਾਬਲੇ ਕੱਖ ਵੀ ਨੀ ਹੈ ਥੈਂਕ ਯੂ ਵੈਰੀ ਮਚ ਜਨਾਬ ਮੈਨੂੰ ਟਾਈਮ ਦੇਣ ਦਾ ਮੌਕਾ ਥੈਂਕ ਯੂ ਧੰਨਵਾਦ ਜੀ ਧੰਨਵਾਦ ਸਮਰਾਟ ਮੈਂ ਕਿਸੇ ਦਿਨ ਤੁਹਾਨੂੰ ਲਿਆ ਕੇ ਤੁਹਾਡੇ ਨਾਲ ਮੈਂ ਲੰਮੀ ਵਾਰਤਾ ਕਰਨੀ ਹੈ ਸਕਲਦੀਪ ਸਿੰਘ ਸਮਰਾ ਉਹ ਨੇ ਜਿਹੜਾ ਜਿਹੜਾ ਜਦ ਕਨਿਸ਼ਕ ਕਾਂਡ ਨਾਲ ਇਹਨਾਂ ਦਾ ਨਾਂ ਜਿਹੜਾ ਜਦ ਜੋੜਦੇ ਨੇ ਜਿਹੜੀ ਜਵਾਹਰ ਕਸ਼ਮੀਰੀ ਦੀ ਕਿਤਾਬ ਚ ਆਉਂਦਾ ਪਰ ਉਹਨਾਂ ਦਾ ਕੁਛ ਨੀ ਸੀ ਉੱਥੇ ਐਕਟੀਵੇਟ ਸੀ ਸਨ ਇਹ ਲੋਕਾਂ ਦਾ ਕੰਮ ਕਰਦੇ ਸਰਕਾਰ ਡਰਦੀ ਸੀ ਕੁਲਦੀਪ ਸਿੰਘ ਸਮਰਾ ਤੋਂ ਕਿਸੇ ਸਮੇਂ ਜਦੋਂ ਇੱਕ ਹਾਕ ਮਾਰਦੇ 5 ਬੱਸਾਂ ਭਰ ਕੇ ਆ ਜਾਂਦੇ ਇੰਨੇ ਲੋਕਾਂ ਲਈ ਉਹਨਾਂ ਨੇ ਕੰਮ ਕੀਤਾ ਸਾਂਝਾ ਕੰਮ ਕਰਨ ਵਾਲਾ ਬੰਦਾ ਬੜਾ ਔਖਾ ਹੈ ਸੌਖਾ ਨੀ ਸੁਖੀ ਜੀ ਲਾਈਨ ਨੰਬਰ 4 ਸਤਿ ਸ਼੍ਰੀ ਅਕਾਲ ਗਿੱਲ ਸਾਹਿਬ ਸਤਿ ਸ਼੍ਰੀ ਅਕਾਲ ਵੀਰ ਜੀ ਹਾਂਜੀ ਗਿੱਲ ਸਾਹਿਬ ਦੇਖੋ ਆਪਣੇ ਜਿਹੜੀ ਰੈਲੀ ਹੋਈ ਉਹ ਬਹੁਤ ਵਧੀਆ ਹੋਈ ਆਪਣੇ ਪਰ ਆਪਾਂ ਨੂੰ ਦੇਖਿਆ ਜਾਵੇ ਸਾਰਿਆਂ ਨੂੰ ਇਕੱਠੇ ਕਰਨਾ ਪੈਣਾ ਮੈਂ ਵੀ ਜਦੋਂ 20 ਸਾਲ ਪਹਿਲਾਂ ਟੈਕਸੀ ਚਲਾਉਂਦਾ ਹੁੰਦਾ ਸੀ ਟੈਕਸੀ ਦੇ ਵਿੱਚ ਇਹ ਬਹੁਤ ਕੁ ਹੁੰਦਾ ਹੁੰਦਾ ਸੀ ਆਪਣੇ ਕਈ ਵਾਰੀ ਬੰਦੇ ਕਹਿੰਦੇ ਹੁੰਦੇ ਸਪਿੱਟ ਕਰ ਦਿੰਦੇ ਹੁੰਦੇ ਇਹ ਕਹਿੰਦੇ ਹੁੰਦੇ ਗੋ ਬੈਕ ਟੂ ਯੋਰ ਕੰਟਰੀ ਫਿਰ ਅਸੀਂ ਉੱਥੇ ਸਟੈਂਡ ਲੈਂਦੇ ਸੀਗੇ ਵੀ ਤੁਸੀਂ ਸਾਨੂੰ ਇਹ ਦੱਸੋ ਪਹਿਲਾਂ ਵੀ ਇਹ ਤੁਹਾਡਾ ਕੰਟਰੀ ਆ ਸਾਨੂੰ ਤੇ ਇਹ ਨੀ ਪਤਾ ਹੋਣਾ ਵੀ ਤੁਹਾਡਾ ਮਾਂ ਪਿਓ ਕੌਣ ਆ ਸਾਨੂੰ ਤੇ ਇਹ ਵੀ ਪਤਾ ਵੀ ਸਾਡਾ ਮਾਂ ਪਿਓ ਕੌਣ ਆ ਸਾਡੇ ਰਿਸ਼ਤੇਦਾਰ ਕੌਣ ਆ ਤੁਸੀਂ ਪਹਿਲਾਂ ਜਾ ਕੇ ਆਪਣਾ ਮਾਂ ਪਿਓ ਲੱਭੋ ਫਿਰ ਸਾਨੂੰ ਆ ਗੱਲ ਕਰਿਓ ਵੀ ਅਸੀਂ ਮਤਲਬ ਕਿ ਇਸ ਕੰਟਰੀ ਦੇ ਵਿੱਚੋਂ ਕਿਉਂ ਜਾਈਏ ਸੋ
गल तो यही है जी, आप कठे हो के अपन जिदा भाई साहब ने गल कहे गए भी जेडे अपने एम एल ए या एम पी आ सिर्फ आके मुंह सवार के तो अपना शामिल हो जाएंगे अपने सत्था दे विच तो कुछ नहीं करनगे, तो उहदे नाल ते इह सॉल्व नहीं होना क्योंकि उन्होंने तो पता भी उन्होंने बच्चों रेसिज्म तो होना नहीं क्योंकि उन्होंने ठप्पा लग गया ना एम पी का या एम एल ए का। तो इस करके अपन मतलब ये बहुत वड्डी मेहनत मिली जाए जहां पे आप मतलब की सवारी अपने समान की आप जिम्मेवार है वह कहावत है कि जहां पे आप उदा कर लग पीए भी जेड़ा मोहरे थानू कहता वे उत्थे धड़ फड़ के फेंटी ला दे अपने आप फिर सरकार भी लग जू पता भी जे आर सी एम पी उन्होंने बंद अरेस्ट नहीं करती हैगी अपनी अपनी रखा तो आप ही करनी पैनी है। धन्यवाद जी। चलो आप इस ते न जाइए भी असि कुछ हाथी किसी ने गलत करना पर सेम टोकन वह कहते भी केस नहीं बन रहा कल क्राउन कार उन्हें क्राउन ने चार्ज नहीं प्रेस करने ला के मारने घाट किवें घड़ी जा रही है। तुम देखो गल किधरों किधर बनाई जा रही कि वो जी लिटर इन्होंने मामा साडिया ने कूड़ा खड़ा था मतलब समझ नहीं आती बी की जड़ी गल है ते हैरानी की कहानी जूस जड़े ने पीच फिर एप्पल नाल चुकंदर फिर उस तो बाद गाजर भी नाल साडे डॉक्टर साहब कहने होंगे गाजर भी खा सकते हो प्याज भी मिलिट्री दे विच काफी दोनों डॉक्टरी की मिलिट्री की बोली घरे बोलते रहे चिकंदर भी खा सकते हो ऐ बोलिया कहते कहते बहुत सदा लाउंदा डॉक्टर गल कर इन्हें तो टीका ला के बंदा चले जाता है। इस जी अज का प्रोग्राम कल शुक्रवार मेरा पिंड मेरे खेत च गलां बातें होणगियां हासा ठट्ठा ते चढ़दी कला सदीक नी रणजीत कौर नूं सुणियो अखीरले गीत अखीरला गीत ਕਬਰਾਂ।